टपन दा सही जी दोस्तों, वेलकम टू माई यूट्यूब चैनल कबूतरबाजी एक फन। तो मैं तुहाडा सज्जन ते मित्र अरबाज सादिक। तो अज असीं मौजूद हाँ उस्ताद सनाउल्ला हाशमी साहब के सैटअप से, उन्हां दे लॉफ्ट ते मौजूद हाँ। तो माशाल्लाह बड़े ही ग्रैंड खिलाड़ी ने, बड़े ही अच्छे प्लेयर ने, लाहौर लैवल ते अपने मुकाबले करते हैं, लाहौर लैवल ते कबूतर परवरी करते हैं। तो इन्हां दे कबूतर वेखकर बड़ी खुशी हुई, बड़ा अच्छा लगा इन्हां नूं मिल के कि इस उम्र जे अपने हत्थी कबूतरबाजी करते हैं। तो जेट चैंपियन भी रह चुके ने, असू चैंपियन भी, बेसाख चैंपियन भी, हर सीजन के चैंपियन बहुत दफ़ा रह चुके ने। तो चलने उस्ताद नाल ते गुफ्तगू का सिलसिला शुरू करने। साडे उस्ताद चौधरी कामरान साहब बैठे ने, होर दीगर दोस्त बैठे ने, सब का तारफ करने ते करवाने ते उस्ताद नाल चलने। अस्सलाम वालेकुम उस्ताद जी। वालेकुम सलाम। सादे मुहतरम की हाल चाल? अल्लाह का बड़ा शुक्र है। सही है, जिले भरा नाल बैठे ने, तारफ करवाओ जरा। अशफाक, मैं अशफाक, ए उस्ताद जेदी जवेद उर्फ जेदी गुजर, धर्मपुर धर्मपुर। हाँ, शिगिर्द ने अपने। अच्छा उस्ताद जी, किवें तुहानू शौक होया, किस तरह सिलसिला चलिया कबूतर परवरी दा? ए कुदरती शौक होंदा ही, बचपन दा ही शौक हैगा। बचपन तो ही? बचपन तो। घर च पहले भी किसी ने रखे सी? नहीं नहीं, किसी ने नहीं, मेरे तो अलावा किसी ने नहीं रखे। ते कोई शुरुआती दिनों च तो होंगे घर वाले मना भी कर दें, तुहाडे अगे भी है? छोटे होंगे कि मना करते हैं, फिर जो जनून होए इंसान नूं, फिर वो कितने बाज आता है कबूतर बाज। सही गल है। तो सही, इस छत नूं बनाए पहले तुहाडी छत हैगी सी धर्मपुरे नहर परिंदा मार्केट? हाँ जी, हाँ जी। तो इस छत नूं बनाए कितना अरसा हो गया? मेरा ख्याल 8-10 साल हो गए, 10-1 साल हो गए, 10-1 साल हो गए ना, 10-1 साल हो गए। अगर असी टाइटल्स या चैंपियनशिप की गल करिए, तो केड़े केड़े टाइटल्स या चैंपियनशिप तुहाडे कोल हैगी? इत्थे दो बारी विसाख चैंपियन होए, एक बारी धर्मपुरे होए जेट चैंपियन। सन भी नाल नाल दसो। 98 च होए उधरों, तो इधरों होए विसाख चैंपियन होए, मेरा ख्याल केड़ा सन सी, 13 च होए, 10-1 साल हो गए, ठीक हो गए। अच्छा उस्ताद जी, केड़े कबूतर, किस तरह के कबूतर तुसी रखे हुए ने? कबूतर मेरे कोल ते सादे जे कबूतर हैगे ने, आम जे, आम जे मिक्स ही, मिक्स, कोई खास ब्रीड नहीं तुसी, मतलब के मिक्स तो मुराद है? गोल्डन कबूतर मेरे कोल है ने, ज्यादा गोल्डन कबूतर रखे हुए ने। यस, मेरे मैनू लाल कबूतरां दा ज्यादा शौक है, रंगदार कबूतरां दा। उन्हां दा कोई तुसी अपने कोल ना भी रख्या होना? नहीं नहीं, सुरखे ने वो, इन्हां चो ही निकले ने, नीले कबूतरां चो, नीले कबूतरां चो, नीलियां चो निकले ने। उस्ताद जी, फन्ने कबूतरबाजी तुसी किंदे कोलो सीखी, तुहाडे उस्ताद मोहतरम कौन से? मेरे उस्ताद मोहतरम इखलाक अहमद खान साहब ने। माशा, पार्टी भी ओही है? ओही पार्टी है, इखलाक खान पार्टी। तो किन्नी देर हो गई तुहानू शगिरदी जो तुसी अख्तियार कीती सी, कदों कीती सी इन्हां दी? बस ऐ वेख लो, बुढ़े हो गए उत्थे जमान पार्क, शुरू तो उत्थे, शुरू तो उत्थे। वाह, ते उस्तादी पग तुहानू? बाजियां भी मैं ही उड़ानियां शुरू कीतियां, खान साहब दी पार्टी च कोई बाजी नहीं उड़ांदा सी, सब तो पहले मैं ही शुरू हुई। ओ थोड़ा जिहा मैं दसां, क्योंकि खान साहब सिर्फ ना कप उड़ांदे सी, एक दिन दा बस बस। तुसी बाजी उन्होंने आज तक लाई नहीं, किसी ने भी नहीं लाई? नहीं, किसी ने नहीं। हाँ जी कामरान भाई, बाकी किसी ने नहीं लाई? जी बिल्कुल, इसे तरह है कि खान साहब का एक अपनी एक क्लब उन्होंने लॉन्च की सी कबूतर परवरी दे वाले ना, सिर्फ वो कॉम्पीटिशन करवाते सन कप का। तो जिथे तक मेरा ख्याल है, उस्ताद सनाउल्ला साहब ही ने कि जिन्होंने 1-to-1 कॉम्पीटिशन करना शुरू किए खलाखा पार्टी, फिर अगों अगों सिलसिला शुरू हुंदा गया और दोस्त भी शामिल होए, तो फिर सिलसिले का आगाज़ हो गया। मगर पहले खिलाड़ी यही सन जिन्होंने 1-to-1 मुकाबले सैटल किए खलाखा ग्रुप चो। हाँ जी, मेरे मुताबिक जी बिल्कुल ठीक हो। अच्छा उस्ताद जी, तुसी माशाल्लाह सीनियर मोस्ट उस्ताद हो इस टाइम लाहौर में, तो तुहाडे मुकाबले भी वड्डियां छत्तां नाल लगदे होंगे पूरे लाहौर लैवल ते, तुसी शौक करदे हो, मैं चाहवांगा तुसी जरा शेयर करो किस किस छत नाल तुहाडे मुकाबले लगदे ने। मेरे ज़्यादातर अजहर क्लब वाला, मुन्ना चूना भट्टी वाला,
ਤੇ ਮੁੱਲਾ ਤਾਰਾਂ ਵਾਲਾ ਤੇ ਉਸ ਤੋਂ ਪਹਿਲੇ ਇਹਨਾਂ ਦੇ ਚਾਚੂ ਹੁੰਦੇ ਸੀ ਅਸ਼ਰਫ ਉਹ ਮੇਰਾ ਦੋਸਤ ਵੀ ਸੀ ਤੇ ਸ਼ੌਕ ਵੀ ਉਹਦੇ ਨਾਲ ਮੇਰਾ ਹੁੰਦਾ ਰਿਹਾ ਸਹੀ ਗੱਲ ਸਰ ਕਿੰਨੀ ਕੁ ਟੀਮ ਹੈਗੀ ਹੈ ਛੱਤ ਤੇ ਆਪਣੇ ਉਹ ਪੁਰਾਣੇ ਹੀ ਮੁੰਡੇ ਹੈਗੇ ਨੇ ਸ਼ਗਿਰਦ ਜਿਹੜੇ ਹੈਗੇ ਨੇ ਸੱਤ ਅੱਠ ਮੁੰਡੇ ਉਹ ਹੀ ਨਾਲ ਸ਼ੌਕ ਕਰਦੇ ਨੇ ਇਹ ਜੇਦੀ ਹੈ ਸਭ ਤੋਂ ਪੁਰਾਣਾ ਸਭ ਤੋਂ ਪੁਰਾਣੇ ਜੇਦੀ ਬਾਈ ਜੇਦੀ ਕਿੰਨਾ ਅਰਸਾ ਹੋ ਗਿਆ ਜੇਦੀ ਨੂੰ ਹੋ ਗਏ ਹੋਣੇ 25-30 ਸਾਲ ਜੇਦੀ ਬਾਈ ਅਗਰ ਤੁਹਾਡੇ ਤੋਂ ਸਵਾਲ ਕੀਤਾ ਜਾਏ ਕਿ ਤੁਸੀਂ ਆਪਣੇ ਉਸਤਾਦ ਤੋਂ ਕੀ ਵੇਖ ਕੇ ਮੁਤਾਸਰ ਹੋਏ ਸੀ ਕਿਸ ਗੱਲ ਤੋਂ ਮੁਤਾਸਰ ਹੋਏ ਸੀ ਤੇ ਤੁਸੀਂ ਕੀ ਜਵਾਬ ਦੇਵੋ ਔਰ ਉਹਦੇ ਬੜੇ ਛੋਟੇ ਜਿਹੇ ਹੁੰਦੇ ਸੀ ਅਸੀਂ ਤੇ ਪੁੱਲ ਤੇ ਜਾਈਦਾ ਸੀ ਬਾਜ਼ੀ ਦੇਖਣ ਲਈ ਥੱਲੇ ਖਲੋ ਜਾਣਾ ਤੇ ਕਬੂਤਰ ਉੱਡਦਾ ਹੁੰਦਾ ਦੇਖਣ ਜਾਈਦਾ ਸੀ ਫਿਰ ਆਸਤਾ ਆਸਤਾ ਸਲਾਮ ਦੁਆ ਗਈ ਫਿਰ ਉੱਤੇ ਬਹਿਣਾ ਸ਼ੁਰੂ ਹੋ ਗਏ ਤੇ ਕਬੂਤਰ ਸ਼ਾਮਾਂ ਤੱਕ ਬਹਿੰਦੇ ਸੀ ਸਾਡੇ ਉਦੋਂ 10-11 ਵਜੇ ਬਹਿੰਦੇ ਸੀ ਅਸੀਂ 10-11 ਵਜੇ ਬਿਠਾ ਕੇ ਬੜੇ ਖੁਸ਼ ਹੁੰਦੇ ਸੀ ਇੱਥੇ ਸਤਾਰ ਕੁ ਜਾਈਦੇ ਚਾਰ 5-5 ਵਜੇ ਸ਼ਾਮ ਨੂੰ ਬਹਿੰਦੇ ਸੀ ਕਬੂਤਰ ਫਿਰ ਦੇਖ ਦੁੱਖ ਅਸੀਂ ਸ਼ਗਿਰਦ ਹੋਇਆ ਮੈਂ ਉਸਤਾਦ ਤਾਂ ਸਭ ਤੋਂ ਪਹਿਲਾਂ ਸ਼ਗਿਰਦ ਵੀ ਮੈਂ ਸਭ ਤੋਂ ਪਹਿਲਾਂ ਤੁਹਾਡੇ ਸ਼ਗਿਰਦ ਮੈਂ ਹੀ ਹੋਇਆ ਸੀ ਜਦੋਂ ਮੈਂ ਕਬੂਤਰ ਬਾਈ ਘਰ ਡਾਈਦੇ ਸੀ 10-11 ਵਜੇ ਸਾਡੇ ਬਹਿੰਦੇ ਸੀ ਅਸੀਂ ਬੜੇ ਖੁਸ਼ ਹੁੰਦੇ ਸੀ ਛੋਟੇ ਹੀ ਹੁੰਦੇ ਸੀ ਉਸਤਾਦ ਦੇ ਵੇਖਣ ਕਬੂਤਰ ਜਾ ਕੇ ਸ਼ਾਮ ਨੂੰ 5-5 ਵਜੇ 6-6 ਵਜੇ ਉਤਰਦੇ ਸ਼ਾਮ ਨੂੰ ਇਹ ਚੀਜ਼ ਦੇਖ ਕੇ ਅਸੀਂ ਫਿਰ ਸ਼ਗਿਰਦ ਹੋਏ ਉਸਤਾਦ ਤੇ ਤੇ ਉਸਤਾਦ ਮੋਹਤਰਮ ਕਿੰਨੇ ਕੁ ਸ਼ਗਿਰਦ ਅਗਰ ਗਿਣਤੀ ਕੀਤੀ ਜਾਏ ਤਾਂ ਕਿੰਨੇ ਕੁ ਹੈਗੇ ਨੇ ਹੋਣਗੇ 101 ਦੇ ਨੇੜੇ ਹੋਣ ਲਾਹੌਰ ਦੇ ਵਿੱਚ ਹੀ ਕਿ ਲਾਹੌਰ 'ਚ ਲਾਹੌਰੋਂ ਬਾਹਰ ਵੀ ਪਿੰਡੀ ਵੀ ਨੇ ਆਪਣੇ ਅਤੇ ਕੀ ਨਾਂ ਸਰਗੋਧੇ ਵੀ ਨੇ ਬਾਹਰ ਦੇ ਇਲਾਕਿਆਂ ਕੀਤੀ ਕਰਾਨੀ ਨਹੀਂ ਕੀਤੀ ਲਾਹੌਰ 'ਚ ਜ਼ਿਆਦਾ ਲਾਹੌਰ 'ਚ ਜ਼ਿਆਦਾ ਕੀਤੀ ਅਗਰ ਤੁਸੀਂ ਬਾਹਰ ਉਡਾਣ ਗਏ ਤਾਂ ਤੁਸੀਂ ਕੀ ਫਰਕ ਮਹਿਸੂਸ ਕੀਤਾ ਕਬੂਤਰ ਮੌਸਮ 'ਚ ਫਰਕ ਹੈ ਨਹੀਂ ਨਹੀਂ ਮੌਸਮ 'ਚ ਫਰਕ ਹੈ ਕਬੂਤਰ ਸੇਮ ਹੀ ਉੱਡਦੇ ਨੇ ਮੌਸਮ 'ਚ ਬਹੁਤ ਜ਼ਿਆਦਾ ਫਰਕ ਹੈ ਲਾਹੌਰ ਦਾ ਮੌਸਮ ਬਹੁਤ ਸਖਤ ਹੈ ਬਹੁਤ ਸਖਤ ਉਹਦੀ ਕੀ ਵਜ੍ਹਾ ਹੈ ਗਰਦੋ ਗੁਬਾਰ ਬੜਾ ਗੱਡੀਆਂ ਦਾ ਹੀ ਬੜਾ ਗਰਦੋ ਗੁਬਾਰ ਹੈਗਾ ਬਾਹਰ ਖੁੱਲ੍ਹਾ ਮੌਸਮ ਹੈ ਅੱਛੀ ਆਬੋ ਹਵਾ ਹੈਗੀ ਤੁਸੀਂ ਇਸ ਤਰ੍ਹਾਂ ਕਰੋ ਨਾ ਇੱਧਰੋਂ ਤੁਸੀਂ 8-10 ਕਿਲੋਮੀਟਰ ਚਲੇ ਜਾਓ ਇਸ ਪਾਸੇ ਪੈਲੀਆਂ ਵਾਲੀ ਸਾਈਡ 'ਤੇ ਅਤੇ ਤੁਹਾਨੂੰ ਠੰਡ ਲੱਗੇਗੀ ਸਹੀ ਗੱਲ ਹੈ ਬਹੁਤ ਫਰਕ ਹੈਗਾ ਲਾਹੌਰ ਦੇ ਮੌਸਮ 'ਚ ਅਤੇ ਬਾਹਰ ਦੇ ਮੌਸਮ 'ਚ ਸਾਈ ਕਿ ਇੰਝ ਹੋ ਸਕਦਾ ਕਿ ਇੱਕ ਲਾਹੌਰ ਦਾ ਉਸਤਾਦ ਹੋਏ ਉਹ ਬਾਹਰ ਵਾਲੇ ਛੱਤਾਂ ਨਾਲ ਜਾ ਕੇ ਮੁਕਾਬਲੇ ਲਾਏ ਅਤੇ ਜਿੱਤ ਜੇ ਮੁਸ਼ਕਲ ਹੈ ਲਾਹੌਰੋਂ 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 ਬਹੁਤ ਮੁਸ਼ਕਲ ਹੈ ਹਰ ਉਸਤਾਦ ਨਮੀ ਬਹੁਤ ਹੈ ਬਾਹਰ ਨਮੀ 'ਚ ਕਬੂਤਰ ਉੱਡਦਾ ਹੀ ਬਹੁਤ ਹੈ ਦੇਖੋ ਨਾ ਰਾਤ ਨੂੰ ਬਾਰਿਸ਼ ਹੋਈ ਹੈ ਅਗਲੇ ਦਿਨ ਕਬੂਤਰ 6-6, 7-7 ਵਜਾ ਦਿੰਦੇ ਨੇ ਰਾਤਾਂ ਰਹਿ ਜਾਂਦੇ ਨੇ ਲਾਹੌਰ 'ਚ ਅਤੇ ਇਸੇ ਤਰ੍ਹਾਂ ਉੱਥੇ 12 ਮਹੀਨੇ ਮੌਸਮ ਹੀ ਇੰਝ ਨਮੀ ਦਾ ਬਹੁਤ ਅਮਲ ਦਖਲ ਨਮੀ 'ਚ ਕਬੂਤਰ ਉੱਡਦਾ ਹੀ ਬਹੁਤ ਟੈਂਪਰੇਚਰ ਦਾ ਫਰਕ ਨਹੀਂ ਪੈਂਦਾ ਟੈਂਪਰੇਚਰ ਦਾ ਕੋਈ ਫਰਕ ਨਹੀਂ ਭਾਵੇਂ 47 ਵੀ ਪਏ ਨਮੀ ਜਦੋਂ ਖਤਮ ਹੋਏਗੀ ਉਦੋਂ ਹੀ ਕਬੂਤਰ ਖਰਾਬ ਹੋਏਗਾ ਮਾਰੇ ਨਾਲ ਹਾਂ ਸਹੀ ਗੱਲ ਤੁਸੀਂ ਮੋਹਤਰਮ ਮਾਸ਼ਾਅੱਲਾ ਤੁਸੀਂ ਅਰਸਾ ਦਰਾਜ਼ ਤੋਂ ਸਾਰੀ ਉਮਰ ਲਗਾ ਦਿੱਤੀ ਸ਼ੌਕ ਦੇ ਵਿੱਚ ਵਾਕਿਆਤ ਜਾਂ ਬਾਜ਼ੀਆਂ ਤਾਂ ਬਹੁਤ ਜਿਹੀਆਂ ਰਹੀਆਂ ਹੋਣਗੀਆਂ ਜਿਹੜੀਆਂ ਬੜੀਆਂ ਯਾਦਗਾਰ ਹੋਣਗੀਆਂ ਮੈਂ ਚਾਹਾਂਗਾ ਤੁਸੀਂ ਸਾਡੇ ਨਾਲ ਵੀ ਸ਼ੇਅਰ ਕਰੋ ਮਸਲਨ ਵੀ ਐਸੀ ਯਾਦਗਾਰ ਬਾਜ਼ੀ ਜਿਹੜੀ ਤੁਹਾਨੂੰ ਨਾ ਭੁੱਲਦੀ ਹੋਏ ਯਾਰ ਫਲਾਂ ਫਲਾਂ ਟਾਈਮ 'ਤੇ ਬਾਜ਼ੀਆਂ ਸਾਰੀਆਂ ਯਾਦਗਾਰ ਨੇ ਕੋਈ ਇੱਕ ਦੋ ਸੁਣਾ ਦਿਓ ਵਾਕਿਆ ਵਾਕਿਆ ਇਹ ਹੈ ਕਿ ਇੱਕ ਬਾਜ਼ੀ ਹੈਗੀ ਸੀ ਹਾਜੀ ਅਮਜਦ ਆਪਣੇ ਪਾਲਟੀ ਦਾ ਹੈਗਾ ਬੱਚਿਆਂ ਦੀ ਬਾਜ਼ੀ ਸੀ ਅਜ਼ਹਰ ਨਾਲ ਉਹ ਅਜ਼ਹਰ ਉਹ ਹਾਜੀ ਸਾਹਿਬ ਇਨਾਮ ਜਿਹੜਾ ਹੈਗਾ ਸੀ ਇਨਾਮੀ ਰਕਮ ਉਹ ਇੰਝ ਉਤਰ ਰਿਹਾ ਹਾਜੀ ਸਾਹਿਬ ਦਾ ਸ਼ਗਿਰਦ ਹਾਜੀ ਅਮਜਦ ਦਾ ਉਹ ਮੈਂ ਅਤੇ ਇੱਕ ਮੇਰਾ ਦੋਸਤ ਹੈ ਬਿੱਲਾ ਫਜ਼ਲ ਵਾਲਾ ਆਫਤਾਬ ਸਦਰ ਹਾਂਜੀ ਉਹ ਅਸੀਂ ਉਹ ਨਾਲ ਜਾ ਰਹੇ ਹਾਜੀ ਸਾਹਿਬ ਨੂੰ ਮਿਲਣ ਲਈ ਉਹ ਮੈਂ ਉਹਨੂੰ ਪੁੱਛਿਆ ਮੈਂ ਕਿਹਾ ਕਿੱਧਰ ਕਹਿੰਦੇ ਇਨਾਮੀ ਰਕਮ ਦੇਣ ਚੱਲੇ ਅਜ਼ਹਰ ਨੂੰ ਅਤੇ ਇੱਕ ਹੋਰ ਦਾ ਨਾਂ ਲਿਆ ਮੈਂ ਕਿਹਾ ਆ ਉੱਤੇ ਚੱਲੀਏ ਉੱਤੇ ਗਏ ਉਹ ਮੈਂ ਕਿਹਾ ਹਾਜੀ ਸਾਹਿਬ ਕੀ ਗੱਲ ਉਹ ਕਹਿੰਦੇ ਉੱਡ ਹੀ ਨਹੀਂ ਰਹੇ 9-8 ਵਜੇ ਬਹਿ ਜਾਂਦੇ ਨੇ ਮੈਂ ਕਿਹਾ ਇੱਕ ਬਾਜ਼ੀ ਫਿਰ ਅਸੀਂ ਉਡਾ ਲਈਏ ਕਹਿੰਦੇ ਉਡਾ ਲਓ ਉੱਡਨੇ ਨਹੀਂ ਉਹ ਫਿਰ ਥੱਲੋਂ ਚੌਕਾ ਮਾਰਿਆ ਅਜ਼ਹਰ ਨੂੰ ਵਾਹ ਇਹ ਬੱਚਿਆਂ ਦੀ ਬਾਜ਼ੀ ਹਾਂ 6:45 ਵਜੇ ਤੀਕ ਬੈਠੇ ਨੇ ਉਹ ਜਿਹੜੇ ਬਹਿ ਰਹੇ ਸੀ 8-9 ਵਜੇ2012-13 ਦੇ ਵਿੱਚ ਆਈ ਥਿੰਕ ਸ਼ਾਇਦ
ਇਹਦੇ ਵਿੱਚ ਹੀ ਹੈ ਵਿਸਾਖ ਚੈਂਪੀਅਨ ਹੋਏ ਨੇ ਉਹਦੇ ਵਿੱਚ ਇਹਨਾਂ ਦੇ ਕਬੂਤਰ ਬਹੁਤ ਲੰਬੇ ਉੱਡੇ ਨੇ ਉਸ ਟੈਂਪਰੇਚਰ ਦੇ ਵਿੱਚ ਕਿਉਂਕਿ ਉਹ ਢਾਵੀ ਚੱਲੀ ਸੀ ਕਿਉਂਕਿ ਮੈਂ ਖੁਦ ਵੀ ਸ਼ਾਮਿਲ ਸਾਂ ਟੂਰਨਾਮੈਂਟ 'ਚ ਦੋ ਕਬੂਤਰ ਮੇਰੇ ਘਰੋਂ ਨਹੀਂ ਸਨ ਬੈਠੇ ਅਤੇ ਬੜੀ ਬਿਹਤਰੀਨ ਲਾਹੌਰ ਦੀਆਂ ਟੌਪ ਜਿਹੜੀਆਂ ਛੱਤਾਂ ਸਨ ਨਾ ਉਹ ਮੇਰੇ ਖਿਆਲ 37-37 ਘੰਟੇ 27 ਘੰਟੇ ਮਤਲਬ ਕਿ ਜਿਹੜੀ ਰਨਰ ਅਪ ਪੋਜੀਸ਼ਨ 'ਤੇ ਜੋੜੇ ਜਿਹੜਾ ਖਿਲਾੜੀ ਸੀ ਨਾ ਮੇਰੇ ਖਿਆਲ 'ਚ ਉਹ 52-54 ਘੰਟੇ ਸਨ 54 ਸੀ ਹਾਂਜੀ ਅਤੇ ਮਾਸ਼ਾਅੱਲਾ ਸਨਾਲਾ ਭਾਈ ਦੇ 74 ਘੰਟੇ ਬਣੇ ਸਨ ਇਹਨਾਂ ਦੇ ਅਤੇ ਸ਼ਾਮ ਤੱਕ ਕਬੂਤਰ ਬੈਠੇ ਸਨ ਅਤੇ ਬੜਾ ਸਖਤ ਮੌਸਮ ਸੀ ਉਸਾ ਮੌਸਮ ਮੈਂ ਆਪਣੀ ਲਾਈਫ 'ਚ ਨਹੀਂ ਦੇਖਣਾ ਵਿਸਾਖ ਦਾ ਵਿਸਾਖ ਦੇ ਪਿਆਰੇ ਦਾ ਢਾਵੀ ਚੱਲ ਗਈ ਸੀ ਕਿਸੇ ਦੇ ਕਬੂਤਰ ਨਹੀਂ ਸਨ ਲੱਭੇ ਮੈਂ 7:45 ਤੱਕ ਬੈਠੇ ਸਨ ਮੇਰੇ ਖਿਆਲ 'ਚ 6:38 ਤੱਕ ਹਾਂਜੀ ਅਤੇ ਇੱਕ ਕਬੂਤਰੀ ਬੈਠੀ 5:45 ਬੈਠੀ ਸੀ ਸੀਰੀ 5:45 ਬੈਠੀ ਸੀ ਅਤੇ ਝੋਲਾ ਹੋ ਗਿਆ ਸੀ ਇੰਨੀ ਗਰਮੀ ਸੀ ਉਹ ਸੜਕ 'ਤੇ ਬਹਿੰਦੀ ਬਹਿੰਦੀ ਆ ਕੇ ਬੈਠੀ ਹੈ ਇਹ ਥੱਲੇ ਚੌਂਕ ਹੈਗਾ ਚੌਂਕ 'ਚ ਇੰਝ ਬਹਿੰਦੀ ਬਹਿੰਦੀ ਅਤੇ ਆ ਕੇ ਅਤੇ ਬੈਠੀ ਹੈ ਅਤੇ ਉਹਨੂੰ ਝੋਲਾ ਹੋ ਗਿਆ ਸੀ ਅਤੇ ਜਿਹੜਾ ਬੈਠਾ 6:38 ਅਤੇ ਉਹ ਅਗਲੇ ਸਾਲ ਕਬੂਤਰ ਜਾ ਕੇ ਸਹੀ ਹੋਇਆ ਉਹ ਸਾਲ ਉੱਡਿਆ ਨਹੀਂ ਫਿਰ ਉਸ ਤੋਂ ਬਾਅਦ ਨਹੀਂ ਉੱਡਿਆ ਨਹੀਂ ਨਹੀਂ ਉਹ ਫਿਰ ਬਾਅਦ 'ਚ ਉੱਡਿਆ ਉਹਨੇ ਛੱਡਿਆ ਹੀ ਕਿਸੇ ਨੂੰ ਨਹੀਂ ਇਹ ਮੁੱਲਾ ਨਾਲ ਮੇਰੇ ਇਤਵਾਰ ਲੱਗੇ ਸੀ ਵਿਸਾਖ ਦੇ 3 ਇਤਵਾਰ ਲਗਾਤਾਰ ਉਹਨੂੰ ਜਿੱਤੇ ਅੱਛਾ ਸਾਹਿਬ ਜੀ ਤੁਸੀਂ ਕਾਪੀ ਕਰਵਾ ਰਹੇ ਹੋ ਮੈਂ ਚਾਹਾਂਗਾ ਹੁੰਦਾ ਵੀ ਤੁਸੀਂ ਥੋੜ੍ਹਾ ਤਫਸੀਲ ਨਾਲ ਦੱਸੋ ਕੱਪ ਮੈਂ ਕਾਮਰਾਨ ਅਸੀਂ ਰਲ ਕੇ ਉਡਾ ਰਹੇ ਚੇਤਰ 11 ਵਾਲਾ ਤੇ ਵਿਸਾਖ ਪਹਿਲੀ ਇਤਵਾਰ ਵੰਡੇ ਲਾਹੌਰ ਕੱਪ ਹਾਂਜੀ ਲਾਹੌਰ ਕੱਪ ਇਹਦਾ ਨਾਂ ਕੀ ਹੋਏਗਾ ਇਹਦੀ ਐਂਟਰੀ ਕੀ ਹੋਏਗੀ ਦੋਸਤਾਨਾ ਦੋਸਤਾਨਾ ਵੰਡੇ ਐਵਰੀ ਟੂਰਨਾਮੈਂਟ ਹੈਗਾ ਜੀ ਅਤੇ ਐਂਟਰੀ ਫੀਸ ਸਾਰੀ 5,000 ਹੈ ਅਤੇ ਜਿਹੜੇ ਮੇਰੇ ਲਾਹੌਰ ਦੇ ਤਮਾਮ ਦੋਸਤ ਜਿਹੜੇ ਮੈਨੂੰ ਦੇਖ ਰਹੇ ਨੇ ਅਤੇ ਬੜਾ ਅੱਛਾ ਕਿਉਂਕਿ ਹਰ ਸਾਲ ਹੀ ਕੱਪ ਕਰਾਈਦਾ ਇਸ ਸਾਲ ਸਨਾਉਲਾ ਭਾਈ ਮੇਰੇ ਨਾਲ ਨੇ ਅਤੇ ਮਾਸ਼ਾਅੱਲਾ 14 ਇਨਾਮ ਰੱਖੇ ਨੇ ਅਤੇ ਇੱਕ ਬੱਚੇ ਦਾ ਇੱਕ ਬਹਾਦਰ ਦਾ ਅਤੇ 12 ਦੂਸਰੇ ਇਨਾਮ ਨੇ ਅਤੇ 11 ਦਾ ਵੀ ਇਹੀ ਇਨਾਮ ਨੇ ਅਤੇ 7 ਵਾਲੇ ਕੱਪ ਦੇ ਪਹਿਲੀ ਵਿਸਾਖ ਦੇ ਉਹ ਵੀ ਇਹੀ ਇਨਾਮ ਨੇ ਅਤੇ ਮਾਸ਼ਾਅੱਲਾ ਅੱਛਾ ਸ਼ੌਕ ਹੋਏਗਾ ਅਤੇ ਹੱਕਦਾਰ ਨੂੰ ਹੱਕ ਮਿਲੇਗਾ 3 ਪਾਰਟੀਆਂ ਰਲ ਕੇ ਉਡਾ ਦੂਧ ਪੂਰਾ ਲਾਹੌਰ ਹੈ ਸਨਾਉਲਾ ਭਾਈ ਜੋ ਕਿ ਇਖਲਾਕਾਂ ਪਾਰਟੀ ਨਾਲ ਨਾ ਤਲੁੱਕ ਹੈ ਅਤੇ ਮੇਰਾ ਬਾਊ ਸ਼ਮਸ ਪਾਰਟੀ ਨਾਲ ਤਲਕ ਹੈ ਅਤੇ ਮੀਆਂ ਸਾਕਬ ਸਾਹਿਬ ਰਿਆਜ਼ ਪਾਰਟੀ ਨਾਲ ਅਤੇ ਤਿੰਨੇ ਪਾਰਟੀਆਂ ਦਾ ਇਸ਼ਤਰਾਕ ਹੈ ਜੀ ਅਤੇ ਇਹ ਕੱਪ ਅਸੀਂ ਕਰਾ ਰਹੇ ਹਾਂ ਠੀਕ ਹੈ ਜੀ ਠੀਕ ਹੋ ਗਿਆ ਅਤੇ ਉਸਤਾਦ ਮੁਹਤਰਮ ਇੱਕ ਬੜਾ ਹੀ ਪਰਸਨਲ ਜਿਹਾ ਸਵਾਲ ਪੁੱਛਣ ਲੱਗਾ ਕਿ ਢਾਵੀ 'ਚ ਕਬੂਤਰ ਬਚ ਜਾਂਦਾ ਢਾਵੀ 'ਚ ਜਿਹੜੇ ਥੱਲੇ ਰਹਿ ਜਾਣ ਨਾ ਕਬੂਤਰ ਜਾਂ 2 ਨਾਗਿਆਂ 'ਤੇ ਜਿਹੜੇ ਕਬੂਤਰ ਉਹਨੂੰ ਥੱਲੇ ਰਹਿ ਜਾਣਗੇ ਉਹ ਨਹੀਂ ਬਚਦੇ ਉਹ ਮਾਰੀ ਜਾਂਦੇ ਨੇ ਜ਼ਿਆਦਾ ਬਾਹਰ ਡਿੱਗ ਕੇ ਜਾਂ ਘਰ ਬਹਿ ਕੇ ਹਾਂ ਘਰ ਬਹਿ ਕੇ ਜ਼ਿਆਦਾਤਰ 8 ਵਜੇ 9 ਵਜੇ ਸੁਬਹਾ ਬਹਿ ਕੇ ਮਰ ਜਾਂਦੇ ਨੇ ਜਿਹੜਾ ਕਬੂਤਰ ਗਿਰਾਈ 'ਚ ਜਾਏਗਾ ਉਹੀ ਬਚੇਗਾ ਉਹੀ ਬਚੇ ਹਾਂ ਬੰਦ ਹੋਏਗਾ ਸਰ ਪਰਖ ਦੇ ਹਵਾਲੇ ਨਾਲ ਅਗਰ ਗੱਲ ਕੀਤੀ ਜਾਏ ਤਾਂ ਕਿਸ ਤਰ੍ਹਾਂ ਕਬੂਤਰ ਨੂੰ ਪਰਖਦੇ ਹੋ ਕਿ ਇਹੋ ਜਿਹਾ ਹੋਣਾ ਚਾਹੀਦਾ ਚੰਗਾ ਹੋਣਾ ਚਾਹੀਦਾ ਇਨਸਾਨ ਦਾ ਵੀ ਖੂਨ ਚੰਗਾ ਹੋਏ ਉਹੀ ਚੰਗਾ ਹੈਗਾ ਕਬੂਤਰ ਦਾ ਵੀ ਖੂਨ ਚੰਗਾ ਹੋਏ ਉਹੀ ਕਬੂਤਰ ਚੰਗੇ ਉਹਦੇ 'ਚ ਪੁਆਇੰਟਸ ਦਾ ਕੋਈ ਅਮਲ ਦਖਲ ਨਹੀਂ ਪੁਆਇੰਟ ਦਾ ਹੈ ਅਮਲ ਦਖਲ ਤਾਂ ਹੈ ਖੂਨ ਚੰਗਾ ਉਹਦੇ ਪੁਆਇੰਟ ਵੀ ਚੰਗੇ ਹੀ ਹੋਣੇ ਤੁਸੀਂ ਕੀ ਕਹਿੰਦੇ ਕਾਮਰਾਨ ਭਾਈ ਬਿਲਕੁਲ ਸੋਲਾ ਨੇ ਬੜੀ ਅੱਛੀ ਗੱਲ ਕੀਤੀ ਹੈ ਸਨਾਉਲਾ ਭਾਈ ਨੇ ਅਤੇ ਬੇਸਿਕ ਜਿਹੜੀ ਹੈ ਨਾ ਬੇਸ ਇਹੀ ਹੈ ਖੂਨ ਦਾ ਅੱਛਾ ਹੋਣਾ ਬਹੁਤ ਜ਼ਰੂਰੀ ਹੈ ਉਸ ਤੋਂ ਬਾਅਦ ਪੁਆਇੰਟਸ ਆਉਂਦੇ ਨੇ ਗੱਲ ਸਮਝੇ ਇੱਕ ਸਾਡੇ ਦੋਸਤ ਨੇ ਇੱਕ ਗੱਲ ਕੀਤੀ ਸੀ ਹੁਣ ਪਿੱਛੇ ਤੁਸੀਂ ਇੰਟਰਵਿਊ ਕੀਤਾ ਉਹਨਾਂ ਨੇ ਕਿਹਾ ਜੀ ਕਿ ਕਿਸੇ ਲੈਬੋਰਟਰੀ 'ਚ ਚੈੱਕ ਕਰਾ ਲਈਏ ਖੂਨ ਨੂੰ ਇਹ ਉਡਾ ਕੇ ਹੀ ਪਤਾ ਲੱਗਦਾ ਅਤੇ ਫਿਰ ਉਹਨਾਂ ਨੇ ਹੀ ਉਸੇ ਹੀ ਇੰਟਰਵਿਊ 'ਚੋਂ ਗੱਲ ਉਹਨਾਂ ਨੇ ਬਿਆਨ ਕੀਤੀ ਸਾਡੇ ਕੋਲ ਇੱਕ ਕਬੂਤਰੀ ਉਹਦੀ 2 ਇੰਚ ਦੀ ਹੱਡੀ ਹੈ ਹੁਣ ਉਹ ਪੁਆਇੰਟ ਦੇ ਵਿੱਚ ਤਾਂ 2 ਇੰਚ ਦੀ ਹੱਡੀ ਨਹੀਂ ਆਉਂਦੀ ਉਹਦੇ ਵਿੱਚ ਅਤੇ ਫਿਰ ਪੂਰੇ ਹੀ ਪੁਆਇੰਟ ਹੁੰਦੇ ਨਾ ਅਤੇ ਫਿਰ ਉੱਥੇ ਕੀ ਉੱਡਿਆ ਉੱਥੇ ਬਲੱਡ ਹੀ ਉੱਡਿਆ ਗੱਲ ਨਹੀਂ ਸਮਝੇ ਕਿਉਂਕਿ ਉਹ ਦੱਸਦੇ ਪਏ ਨੇ ਕਿ 2 ਇੰਚ ਦੀ ਹੱਡੀ ਹੈ ਅਤੇ ਉਹ 6 ਸਾਲ ਸਾਡੇ ਕੋਲ ਉੱਡੀ ਹੈ ਸਾਨੂੰ ਨੀਂਦ ਨਹੀਂ ਆਉਂਦੀ ਉਹਦੀ ਪਰਵਾਜ਼ਾਂ ਵੇਖ ਕੇ ਜਾਂ ਯਾਦ ਕਰਨੇ ਆ ਤੈਨੂੰ ਉਹਨੂੰ ਅਤੇ ਉਹ ਫਿਰ ਇਹੀ ਖੂਨ ਦਾ ਅਮਲ ਦਖਲ ਬਹੁਤ ਹੈ ਅਸੀਂ ਰਿਸ਼ਤੇ ਨਾਤੇ ਆਪਸ 'ਚ ਜੋੜਨੇ ਹਾਂ ਤੁਸੀਂ ਖਾਨਦਾਨੀ ਲੋਕਾਂ ਨਾਲ ਜੋੜਨੇ ਦੇਖੋ ਜੀ ਇਨਸਾਨ ਹੈ ਇਨਸਾਨ ਕਬੂਤਰ ਲਿਆਈ ਕਾਲੀ ਕਰਨੀ ਇਸੇ ਤਰ੍ਹਾਂ ਹੀ ਕਾਲੀ ਕਰਨੀ ਅਤੇ ਉਸਤਾਦ ਜੀ ਅਗਰ ਗੱਲ ਕੀਤੀ ਜਾਏ ਕਿ ਇੱਕ ਬੰਦਾ ਜਾਂ ਇੱਕ ਉਸਤਾਦ ਹੈ ਉਹ ਕਬੂਤਰ ਨੂੰ ਫੜ ਕੇ ਦੱਸ ਦਿੰਦਾ ਕਿਆ ਕਬੂਤਰ ਸ਼ਾਮ ਕਰੇਗਾ ਦੁਪਹਿਰ ਕਰੇਗਾ ਸੁਬਹਾ ਹੀ ਪਾਈਏਗਾ ਉਹ ਫਿਰ ਕਿਸ ਜ਼ਿਮਰੇ 'ਚ ਜਾਏਗਾ ਇਹੋ ਜਿਹਾ ਕੋਈ ਕੋਈ ਉਸਤਾਦ ਨਹੀਂ ਜੇ ਇਹੋ ਇੰਝ ਦੱਸਣ ਲੱਗੇ ਫਿਰ ਤਾਂ ਬੰਦਾ ਦੜਬੀਓਂ ਲਿਆਏ 10-15 ਕਬੂਤਰ
ਤੇ ਉਹੀ ਰੱਖੇ ਫਿਰ ਜ਼ਰੂਰ 100-100 ਕਬੂਤਰ ਰੱਖਣਾ ਜੇ 200-200 ਕਬੂਤਰ ਸਹੀ ਤੁਸੀਂ ਕਿੰਨੀ ਤਾਦਾਦ 'ਚ ਛੱਡਦੇ ਹੋ ਸੀਜ਼ਨ ਤੋਂ ਪਹਿਲੇ ਚੇਤਰ ਤੋਂ ਸ਼ੁਰੂ ਹੋਈਏ ਤਾਂ ਕਿੰਨੀ ਤਾਦਾਦ 'ਚ ਬੱਚੇ ਛੱਡਦੇ ਹੋ ਬੱਚਾ ਤਾਂ 100-200-100 ਛੱਡੀ ਦਾ 200-250 ਬੱਚਾ ਛੱਡੇ ਉਹੀ ਅੱਗੇ ਆਉਂਦੇ ਨੇ ਕਿ ਉਹਨਾਂ 'ਚੋਂ ਕੁਛ ਪੁਰਾਣੇ ਅੱਗੇ ਆ ਜਾਂਦੇ ਨੇ ਕੁਛ ਉਹਨਾਂ 'ਚੋਂ ਨਵੇਂ ਅੱਗੇ ਆ ਜਾਂਦੇ ਨੇ ਰਲ ਮਿਲ ਕੇ ਠੀਕ ਹੋ ਕਬੂਤਰ ਮੈਂ ਦਿਖਾਉਣ ਲੱਗਾ ਤੁਹਾਨੂੰ ਇਹਨੂੰ ਲਾਹੌਰ 'ਚ ਕਿਸੇ ਨੇ ਨਹੀਂ ਜਿੱਤਿਆ ਇਹ ਕਾਲੀ ਕੰਨੀ ਵਾਲਾ ਕਬੂਤਰ ਹੈ ਖੜਦਾ ਹੀ ਹੈ ਇਹ ਮੇਰੇ ਸ਼ਗਿਰਦ ਦੇ ਘਰ ਦਾ ਅੱਛਾ ਅੱਛਾ ਸੱਤ ਵਜੇ ਤੋਂ ਬਾਅਦ ਹਰ ਬਾਜ਼ੀ ਇੱਕ ਬਾਜ਼ੀ ਨਹੀਂ ਹਰ ਬਾਜ਼ੀ ਇਹ ਬੈਠਿਆ ਸੀ 6-38 ਤੇ ਇਹ ਨਾ ਅਗਲੇ ਉਹ ਸੀਜ਼ਨ ਉੱਡਿਆ ਨਹੀਂ ਉਸ ਤੋਂ ਅਗਲੇ ਸੀਜ਼ਨ ਜਾ ਕੇ ਸੈੱਟ ਹੋਇਆ ਸੀ ਅੱਛਾ ਹਾਂ ਹਾਂ ਠੀਕ ਹੋ ਗਏ ਜਦੋਂ ਤੁਸੀਂ ਚੈਂਪੀਅਨ ਹੋਇਆ ਉਦੋਂ ਦੀ ਦੱਸ ਰਹੇ ਹੋ ਪਰ ਭਾਵ ਮੁੱਲਾ ਨਾਲ ਇਹਦੇ ਪੈਸੇ ਲੱਗਦੇ ਰਹੇ ਉਹਦੇ ਸ਼ਗਿਰਦ ਨਾਲ ਤੀ ਚੌਥੀ ਇਤਵਾਰ ਉਹਨੇ ਪੈਸੇ ਹੀ ਨਹੀਂ ਲਾਏ ਅੱਛਾ ਨਾਮੀ ਰਕਮ ਹੀ ਨਹੀਂ ਲਾਏ ਪੁੱਤਰ ਹੀ ਬੜਾ ਅੱਛਾ ਲੱਗ ਰਿਹਾ ਨਿਕਲ ਆਉਂਦੇ 4 ਵਜੇ ਉਸ ਤੋਂ ਬਾਅਦ ਫਿਰ ਬੰਦ ਹੋ ਜਾਏਗਾ ਫਿਰ 5 ਵਜੇ ਆ ਜਾਏਗਾ ਫਿਰ ਫਿਰੇਗਾ ਫਿਰ ਫਿਰ ਕੇ ਸ਼ਾਮ ਕਰ ਦੇਗਾ ਹਨੇਰੇ ਚ ਬਹਿਣਾ ਇਹਨੇ ਹਨੇਰੇ ਚ ਹੀ ਵੱਲੋਂ ਬੱਤੀਆਂ ਹਾਂ ਅੱਛਾ ਸਾਹ ਜੀ ਚੈਂਪੀਅਨ ਬਣਨ ਵਾਸਤੇ ਕੀ ਚੀਜ਼ਾਂ ਦਰਕਾਰ ਹੁੰਦੀਆਂ ਨੇ ਜ਼ਰੂਰੀ ਕੀ ਚੀਜ਼ਾਂ ਬੜੀਆਂ ਅਹਿਮ ਚੈਂਪੀਅਨ ਬਣਨ ਲਈ ਤੁਹਾਡਾ ਲੱਕ ਹੈ ਅੱਛਾ ਹੋਰ ਕੋਈ ਚੀਜ਼ਾਂ ਨਹੀਂ ਹੈਗੀ ਮਿਹਨਤ ਵੀ ਨਹੀਂ ਆਉਂਦੀ ਮਿਹਨਤ ਤਾਂ ਹੈ ਮਿਹਨਤ ਤਾਂ ਪਹਿਲੇ ਹੈਗੀ ਨਾ ਉਹ ਤੁਸੀਂ ਘਰ ਲੰਮੇ ਪਏ ਰਹੋ ਤੁਸੀਂ ਕੋ ਅੱਲਾ ਪਾਕ ਆਪ ਹੀ ਰੋਟੀ ਸਾਡੇ ਮੂੰਹ 'ਚ ਪਾਏਗਾ ਮਿਹਨਤ ਤਾਂ ਲਾਜ਼ਮੀ ਹੈ ਮਿਹਨਤ ਤੋਂ ਬਗੈਰ ਤਾਂ ਨਹੀਂ ਨਾ ਹੈਗੀ ਹੁਣ ਤੁਸੀਂ ਕਬੂਤਰ ਹੀ ਨਹੀਂ ਕੱਢਨੇ ਇਹ ਭਾਵੇਂ 3 ਦਿਨ ਉੱਡਿਆ ਹੋਏ ਨਹੀਂ ਕੱਢੋਗੇ ਤੁਸੀਂ ਪੱਲਾ ਮਾਰੋਗੇ ਜ਼ਾਇਆ ਹੋ ਜਾਣਾ ਇੱਕ ਬਾਜ਼ੀ ਨਾ ਮੈਂ ਨਾ ਪਹਿਲੀ ਬਾਜ਼ੀ ਮੈਂ ਕਬੂਤਰ ਹੈ ਕੱਢਿਆ ਘੰਟਾ ਫਿਰਿਆ ਦੂਸਰੇ ਦਿਨ ਕੱਢਿਆ 1.5-2 ਘੰਟੇ ਫਿਰਿਆ ਉਹ ਤੀਸਰੇ ਚੌਥੇ ਦਿਨ ਨਾ ਪਿਆਰਾ ਸੀ ਮੈਂ ਜਿਹਦੀ ਨੂੰ ਕਿਹਾ ਚੱਲ ਯਾਰ ਪਾਣੀ ਦੇ ਕੇ ਛੱਡ ਦੇਈਏ ਇਹਨੂੰ ਪਾਣੀ ਦੇ ਕੇ ਛੱਡਿਆ 6:00 'ਤੇ ਜਾ ਬੈਠਿਆ ਉਹਨੇ ਕਿਹਾ ਮੇਰੇ ਤੋਂ ਬਾਅਦ ਹੁਣ ਬਹਿਣਾ ਹੀ ਕਿਸੇ ਨੇ ਫਿਰ 7 ਤੋਂ ਬਾਅਦ ਹੀ ਬਹਿੰਦਾ ਰਿਹਾ ਸਾਰੇ ਇਤਵਾਰ ਅੱਛਾ ਸਾਹ ਜੀ ਤੁਸੀਂ ਇੱਕ ਰਸ਼ ਵਾਲੇ ਏਰੀਏ 'ਚ ਰਹਿੰਦੇ ਹੋ ਇੱਥੇ ਵੇਖਿਆ ਜਾਏ ਜੋੜੇ ਪੁਲਾਂ 'ਤੇ ਤਾਂ ਰਸ਼ ਹੈਗਾ ਕਾਫੀ ਤੁਹਾਡੇ ਮੁਕਾਬਲੇ ਲੱਗਦੇ ਨੇ ਖੁੱਲੀਆਂ ਛੱਤਾਂ ਵਾਲਾ ਕਦੀ ਕੋਈ ਮੁਸ਼ਕਲ ਆਈ ਹੈ ਨਹੀਂ ਇੱਥੇ ਆਪਣੇ ਹੀ ਨੇ ਸਾਰੇ ਮੁੰਡੇ ਆਪਣੇ ਨੇ ਜ਼ਿਆਦਾਤਰ ਨਹੀਂ ਉਹ ਕਹਿਣ ਦਾ ਮਕਸਦ ਹੈ ਕਿ ਬਾਹਰ ਤੁਸੀਂ ਬਾਹਰ ਫਰਕ ਬਹੁਤ ਬਹੁਤ ਫਰਕ ਪੈਂਦਾ ਹੈਗਾ ਖੁੱਲੇ ਇਲਾਕੇ ਤੇ ਸ਼ਹਿਰ ਬਹੁਤ ਫਰਕ ਹੈ ਜਿਸ ਤਰ੍ਹਾਂ ਕੋਬਟ ਸਾਹਿਬ ਕਹਿ ਰਹੇ ਸੀ ਕਿ ਅਮਰੀਕਾ ਨਾਲ ਜੰਗ ਲੱਗਣੀ ਹੈ ਹਾਂ ਤੇ ਤੁਸੀਂ ਇਹਨੂੰ ਪੁੱਛੋ ਨਾ ਕੋਲ ਬੈਠਿਆ ਕਾਮਰਾਨ ਤੁਹਾਡੇ ਵਿੱਚ ਗੜ ਦੇ ਵਿੱਚ ਬੈਠਿਆ ਹਾਂ ਚਾਰੋਂ ਪਾਸੇ ਚਿੜੀ ਮਾਰ ਤੇ ਵਿੱਚ ਘਰ ਦੇਖੋ ਬਹੁਤ ਫਰਕ ਹੈ ਅਸੀਂ ਕਿਸੇ ਨਾ ਕਰਨਾ ਹੀ ਹੈ ਦੇਖੋ ਮੈਂ ਤੁਹਾਨੂੰ ਪਹਿਲੇ ਪਿੱਛੇ ਵੀ ਇੰਟਰਵਿਊ 'ਚ ਕਿਹਾ ਕਿ 90% ਛੱਤਾਂ ਅੱਛੀਆਂ ਬਾਹਰ ਚਲੀਆਂ ਗਈਆਂ ਤੇ ਹਰ ਬੰਦੇ ਦੀ ਖੁਆਇਸ਼ ਹੁੰਦੀ ਹੈ ਨਾਮਵਰ ਛੱਤ ਨਾਲ ਸ਼ੌਕ ਕਰਨ ਦੀ ਅੱਛੀ ਛੱਤ ਨਾਲ ਸ਼ੌਕ ਕਰਨ ਦੀ ਹੁਣ ਅਸੀਂ ਸ਼ੌਕ ਵੀ ਤਾਂ ਕਰਨਾ ਨਾ ਉਹ ਸਾਡੀ ਦਲੇਰੀ ਹੈ ਕਿ ਅਸੀਂ ਸ਼ੌਕ ਕੀਤੇ ਜਾ ਰਹੇ ਹਾਂ ਉਹਨਾਂ ਨਾਲ ਲੜ ਰਹੇ ਹਾਂ ਜੇ ਅਸੀਂ ਅਗਰ ਉਹਨਾਂ ਦੀਆਂ 10 ਛੱਤਾਂ ਨਾਲ ਬਾਜ਼ੀ ਲਗਾਉਂਦੇ ਹਾਂ ਤਾਂ 4 ਨੂੰ ਵੀ ਜਿੱਤਦੇ ਹਾਂ ਨਾ ਤਾਂ ਸਮਝੋ ਅਸੀਂ ਉਹਨਾਂ ਦੀਆਂ 10 ਨੂੰ ਹੀ ਜਿੱਤੇ ਹਾਂ ਦੇਖੋ ਅਸੀਂ ਬੈਠੇ ਵੀ ਕਿੱਥੇ ਹਾਂ ਤੁਹਾਨੂੰ ਮੈਂ ਕਹਿ ਰਿਹਾ ਕਿ ਆਬੋ ਹਵਾ ਦਾ ਫਰਕ ਹੈ ਆਪਣੀ ਆਪਣੀ ਪੱਟੀ ਦਾ ਫਰਕ ਹੈ ਸ਼ਹਿਰਦਾਰੀ 'ਚ ਪੋਲੂਸ਼ਨ ਬਹੁਤ ਹੈ ਬਾਹਰ ਹੀ ਲੋਕ ਬਾਹਰੋਂ ਅੰਦਰ ਆ ਜਾਣ ਹਾਂ ਜੇ ਅਗਰ ਕਬੂਤਰਬਾਜ਼ ਅਗਰ ਜਿਹੜੇ ਬਾਹਰ ਬੈਠੇ ਨੇ ਆਪਣੇ ਆਪ ਨੂੰ ਅੱਛਾ ਕਬੂਤਰਬਾਜ਼ ਜ਼ਾਹਰ ਕਰਦੇ ਨੇ ਫਿਰ ਸ਼ਹਿਰਦਾਰੀ 'ਚ ਵੀ ਕਰ ਸਕਦੇ ਨੇ ਬਾਹਰ ਕਿਉਂ ਜਾਂਦੇ ਨੇ ਫਰਕ ਹੈ ਤਾਂ ਜਾਂਦੇ ਨਾ ਘਰ ਛੱਡ ਕੇ ਜੰਗਲਾਂ 'ਚ ਜਾਣਾ ਸਾਡੀ ਦਲੇਰੀ ਹੈ ਕਿ ਅਸੀਂ ਉਹਨਾਂ ਨਾਲ ਸ਼ੌਕ ਕਰ ਰਹੇ ਹਾਂ ਸਹੀ ਗੱਲ ਸਮਝ ਰਹੇ ਹੋ ਸ਼ਹਿਰ 'ਚ ਚੰਗਾ ਪਹਿਲੇ ਜ਼ਾਇਆ ਹੋ ਜਾਏਗਾ ਬੀ ਕਲਾਸ ਕਬੂਤਰ ਬੀ ਕਲਾਸ ਠੀਕ ਸਹੀ ਬੀ ਕਲਾਸ ਕਬੂਤਰਾਂ ਤੁਸੀਂ ਐਡਾ ਅੱਛਾ ਉਡਾ ਲੈਂਦੇ ਹੋ ਤੇ ਕੀ ਇਸਤੇਮਾਲ ਕਰਦੇ ਹੋ ਦੇਸੀ ਚੀਜ਼ਾਂ ਇਸਤੇਮਾਲ ਕਰਦੇ ਹੋ ਜਾਂ ਮੈਡੀਸਨ ਸਾਰਾ ਕੁਛ ਹੀ ਮੈਡੀਸਨ ਜਿਹਨੇ ਨਹੀਂ ਇਸਤੇਮਾਲ ਕੀਤੀ ਉਹਨੇ ਕਬੂਤਰਬਾਜ਼ੀ ਨਹੀਂ ਕੀਤੀ ਉਹ ਸਭ ਝੂਠ ਮਾਰਦੇ ਨੇ ਮੈਡੀਸਨ ਜ਼ਰੂਰੀ ਹੈ ਮੈਡੀਸਨ ਜ਼ਰੂਰੀ ਇਸ ਦੌਰ 'ਚ ਠੀਕ ਹੋ ਗਿਆ ਅਤੇ ਉਸਤਾਦ ਜੀ ਜਿਹੜੇ ਤੁਸੀਂ ਲਾਲ ਕਬੂਤਰ ਰੱਖੇ ਜਾਂ ਬਣਾਏ ਇਹ ਕਿੱਥੋਂ ਲਿਆਏ ਜਾਂ ਫੜ ਕੇ ਲਿਆਏ ਜਾਂ ਕਿਸੇ ਨੇ ਗਿਫਟ ਕੀਤੇ ਨਹੀਂ ਨਹੀਂ ਇਹ ਮੇਰਾ ਇੱਕ ਦੋਸਤ ਹੈਗਾ ਸੀ ਫੌਤ ਹੋ ਗਿਆ
ਉਹਦੇ ਘਰੋਂ ਆਏ ਸੀ ਬਟ ਹੈਗਾ ਸੀ ਮੇਰਾ ਦੋਸਤ ਛੱਗਾ ਬਟ ਪੁਰਾਣੇ ਧਰਮਪੁਰ ਹਾਂ ਇੱਕ ਉਹਦੇ ਹਾਂ ਇੱਕ ਉਹਦੇ ਨਾਲ ਹੈਗਾ ਸੀ ਜ਼ੁਬੈਰ ਇਹ ਉਹਨਾਂ ਦੇ ਘਰ ਦੇ ਬਣੇ ਇਹਨਾਂ ਦੀ ਚੰਦ ਇੱਕ ਦਰਵਾਜ਼ਾ ਦੱਸੋ ਇਹ ਮੇਰੇ ਕੋਲ ਉੱਡੇ ਨੇ ਚੰਗੇ ਉੱਡੇ ਨੇ ਫਿਰ ਮੈਂ ਧਿਆਨ ਨਹੀਂ ਦਿੱਤਾ ਘਟਾ ਤੇ ਹੁਣ ਫਿਰ ਵਧਾਏ ਨੇ ਫਿਰ ਵਧਾਏ ਹਾਂ ਬਰੀਡਿੰਗ ਵਾਸਤੇ ਤੁਹਾਡੇ ਕੋਲ ਕੋਈ ਟਿਪ ਲੈਣੀ ਚਾਹੀਏ ਤੇ ਕੀ ਦੋਗੇ ਸਾਡੇ ਦੋਸਤਾਂ ਨੂੰ ਟਿਪ ਉਹ ਖੂਨ ਹੀ ਅੱਛਾ ਹੋਏ ਬਸ ਜਿਹੜੇ ਤੁਹਾਡੇ ਕੋਲ ਕਬੂਤਰ ਨੇ ਖੂਨ ਅੱਛਾ ਹੋਏ ਉਹ ਉੱਡਦੇ ਨੇ ਬੱਚਿਆਂ ਦੀ ਪਲਵਾਈ ਦੇ ਹਵਾਲੇ ਨਾਲ ਕੋਈ ਸਵਾਲ ਕੀਤਾ ਜਾਏ ਤੇ ਕੀ ਪਾਉਣਾ ਚਾਹੋਗੇ ਕੀ ਪਾਉਂਦੇ ਹੋ ਸੋਰੀ ਦਾਣਾ ਹੀ ਪਾਈਦਾ ਹੋਰ ਕੀ ਪਾਉਣਾ ਇਹਨਾਂ ਕੋਈ ਖਾਸ ਦਾਣਾ ਨਹੀਂ ਦਾਣਾ ਚੰਗਾ ਪਾਓ ਬਸ ਹੋਰ ਕੀ ਠੀਕ ਹੈ ਹੁਣ ਚੱਲੀਏ ਸ਼ੌਕ ਵੱਲ ਅਤੇ ਲਾਲ ਕਬੂਤਰ ਦਾ ਸ਼ੌਕ ਕਰਵਾਓ ਜ਼ਰਾ ਲਾਲ ਕਿੰਨੇ ਨੇ ਇੱਧਰ ਵਿੱਚ ਉਹ ਦੂਜੀ ਮਾਦੀ ਵੀ ਲਿਆ ਸਤਾਈ ਇੰਡੀਅਨ ਲੱਖ ਤੇ ਨਹੀਂ ਐ ਨਾ ਨੀਲੀਆਂ ਚੋਂ ਨਿਕਲੇ ਨੇ ਨੀਲੇ ਕਬੂਤਰ ਹੈਗੇ ਸੀ ਉਹਨਾਂ ਚੋਂ ਨਿਕਲੇ ਨੀਲੇ ਕਮੱਕਰ ਕਬੂਤਰ ਹਾਂ ਵੇਖ ਲਓ ਇਹਦਾ ਮਾਂ ਪਿਓ ਉਹਨਾਂ ਨੇ 300 ਦਾ ਲਿਆ ਸੀ ਬੱਚੇ ਪਲਵਾਨ ਦੇ ਮਾਦੀ ਬੜੀ ਅੱਛੀ ਆਪ ਵੀ ਉੱਡੀ ਨਹੀਂ ਆਪ ਨਹੀਂ ਉੱਡੀ ਅਲਾ ਇਹ ਮੈਨੂੰ ਬਹਾਣਾ ਦਿੰਦਾ ਦਿਖਾ ਦੇ ਉਹ ਬੇਨਜ਼ੀਰ ਲਿਆ ਕਹਿੰਦਾ ਦੇਖੋ ਦੋਮ ਦਾ ਦਾਣਾ ਬਹੁਤ ਅਲੱਗ ਬੁੱਤਰ ਹੈ ਵਾਹ ਐਸਾ ਇਸ ਮਾਦੀ ਦਾ ਨਾਂ ਕਿਵੇਂ ਪਿਆ ਬੇਨਜ਼ੀਰ ਇਹ ਮੈਂ ਹੀ ਰੱਖਿਆ ਉੱਡਦੀ ਸੀ ਬਹਿੰਦੀ ਸ਼ਾਮ ਨੂੰ ਸੀ ਜਦੋਂ ਭਈਆ ਛੱਡ ਦੇ ਇੱਧਰ ਉਹ ਕਮਾਂਡੋ ਕਬੂਤਰ ਲੈ ਕੇ ਇੱਧਰ ਉਹ ਕਮਾਂਡੋ ਹੈ ਕਿੱਥੇ ਉਹ ਇੱਧਰ ਹੋਏਗਾ ਇਹਦੀ ਪਰਫਾਰਮੈਂਸ ਦੇ ਬਾਰੇ ਦੱਸ ਦੇਣਾ ਸੁਣਾਉਂਗਾ ਪਰਫਾਰਮੈਂਸ ਰਹਿ ਜਾਂਦੀ ਸੀ ਇਹ ਗਰਮੀ 'ਚ ਵੀ ਹਾਂ ਵਾਹ ਡੱਬਲ ਹੀ ਮਾਦੀ ਇਹਨਾਂ ਦਾ ਨਾਂ ਹੈ ਸ਼ੋਹਰਤ ਪਾਈ ਇਸ ਕਬੂਤਰੀ ਨੇ ਬੇਨਜ਼ੀਰ ਦੇ ਨਾਂ ਬੇਨਜ਼ੀਰ ਨਾਂ ਰੱਖਿਆ ਇਹਦਾ ਇਹ ਹੁਣ ਤੇ ਬੁੱਢੀ ਹੋ ਗਈ ਪਰ ਬਹਿੰਦੀ ਸ਼ਾਮ ਨੂੰ ਸੀ ਇਹਦੀ ਖਾਤਰ ਮੈਂ ਜਾਣ ਰੱਖਿਆ ਸੀ ਇੱਥੇ ਰਾਤ ਰਹਿ ਜਾਂਦੀ ਸੀ ਥੱਲੇ ਬਹਿੰਦੀ ਬਹਿੰਦੀ ਨਾ ਰਾਤ ਰਹਿ ਜਾਣ ਫਿਰ ਉੱਤੇ ਜਾਣ ਰੱਖਿਆ ਫਿਰ ਬਹਿਣਾ ਸ਼ੁਰੂ ਕੀਤਾ ਰਾਤ ਨੂੰ ਅੱਛਾ ਉਸਤਾਦ ਜੀ ਇੱਕ ਚੀਜ਼ ਵੇਖਣ 'ਚ ਆਉਂਦੀ ਹੈ ਲੋਕਾਂ ਦੇ ਕੋਲ ਯਾਰ ਸਾਡੇ ਕੋਲ ਵੀ ਇੱਕ ਚੀਜ਼ ਵੇਖਣ 'ਚ ਆਉਂਦੀ ਹੈ ਇੱਕ ਕਬੂਤਰ 10-10 ਸਾਲ ਉੱਡੀ ਜਾਂਦਾ ਪੰਜ ਦਸ ਸਾਲ ਉੱਡੀ ਜਾਂਦਾ ਕਬੂਤਰਾਂ 'ਚ ਕੀ ਐਸੀ ਅਲੱਦਾ ਚੀਜ਼ ਹੋਈ ਹੈ ਕੀ ਐਸੀ ਖਾਸ ਦਾਣਾ ਅੱਛਾ ਮਿਲੇ ਕਬੂਤਰ ਉੱਡ ਜਾਂਦਾ ਹੈਗਾ ਉਹ ਰਹਿ ਵੀ ਤੁਹਾਡੇ ਕੋਲ ਜਾਂਦਾ ਖੁਰਾਕ ਅੱਛੀ ਹੋਈ ਇੱਕ ਕਬੂਤਰ ਹੈਗਾ ਉਹ ਮੇਰਾ ਖਿਆਲ ਉਹ 15-16 ਸਾਲ ਹੋ ਗਏ ਉਹ ਮੇਰੇ ਤੋਂ ਪਹਿਲੇ ਜਿਨ੍ਹਾਂ ਕੋਲੋਂ ਬੜ ਸਾਹਿਬ ਕੋਲੋਂ ਮੈਂ ਜਗ੍ਹਾ ਲਈ ਹੈ ਉਹਨਾਂ ਦੇ ਟਾਈਮ ਦਾ ਹੈਗਾ ਹਜੇ ਤੀਕਰ ਹੈ ਉਹ ਮੇਰੇ ਕੋਲ ਬਾਜ਼ੀਆਂ 'ਚ ਉੱਡਿਆ 6:45 ਇੰਨੇ ਵਜੇ ਤੀਕਰ ਬਹਿੰਦਾ ਰਹੇ ਤੇ ਕੋਈ ਤੁਸੀਂ ਅਲੱਦਾ ਚੀਜ਼ ਨਹੀਂ ਵੇਖੀ ਉਹਦੇ ਵਿੱਚ ਕਿ ਯਾਰ ਮੁਨਫਰਿਦ ਸਾਦਾ ਕਬੂਤਰ ਹੈ ਬਿਲਕੁਲ ਸਾਦਾ ਆਮ ਮੈਤ ਪਿਆ ਹੋਏਗਾ ਕਿਸੇ ਨੂੰ ਪਸੰਦ ਹੀ ਨਹੀਂ ਆਉਣਾ ਉਹ ਲਿਆਈ ਚੀਨਾ ਠੱਪਾ ਚੀਨਾ ਸਭ ਤੋਂ ਪਹਿਲੇ ਉਹੀ ਬਹਿੰਦਾ ਸੀ ਪਿਆਰਿਆਂ 'ਚ 6:45 ਵਜੇ ਤੇ ਰੋਜ਼ ਦੀ ਬਾਜ਼ੀਆਂ 'ਚ ਰਾਤ ਰਹਿ ਗਿਆ ਸੀ 2 ਦਿਨ ਬਾਅਦ ਆਇਆ ਇਨਸਾਨ ਹੈਗਾ ਕਬੂਤਰ ਕੀ ਇਨਸਾਨ ਹੈ ਲਓ ਜੀ ਅਰਬਾਜ਼ ਭਾਈ ਹੈ ਇੱਕ ਕਮਾਂਡੋ ਮੈਂ ਇਸ ਕਬੂਤਰ ਦਾ ਸ਼ੌਕ ਕਰਕੇ ਗਿਆ ਹਾਂ ਮੇਰੇ ਖਿਆਲ ਕਮਾਂਡੋ ਨਾਮ ਹੈ ਕਮਾਂਡੋ ਇਹਨਾਂ ਦਾ ਉੱਡਿਆ ਸਨਾਲਾ ਭਾਈ ਦਾ ਇੱਥੇ ਤੇ ਇਹਦਾ ਸ਼ੌਕ ਕੀਤਾ ਇੱਕ ਮੁਨਫਰਦ ਕਬੂਤਰ ਹੈ ਰਾਤ ਰਹਿ ਅੱਜ ਕੱਲ੍ਹ ਦੇ ਦੌਰੇ ਹਾਜ਼ਰ ਦੇ ਜਿਹੜੇ ਅੱਛੇ ਕਬੂਤਰ ਨੇ ਉਹਨਾਂ ਦੇ ਵਿੱਚ ਇਸ ਕਬੂਤਰ ਦਾ ਸ਼ੁਮਾਰ ਹੁੰਦਾ ਜ਼ਰਾ ਕਰੀਬ ਲੈ ਕੇ ਆਓ ਤੇ ਬੇਸਿਕ ਪਤਾ ਕੀ ਜੇ ਇਹ ਉੱਡਿਆ ਵੀ ਬਹੁਤ ਇੱਧਰੋਂ ਦੀ ਆ ਇਹ ਕਬੂਤਰ ਦੀ ਪਰਵਾਜ਼ ਪੂਰੀ ਨਹੀਂ ਸੀ ਹੁੰਦੀ ਇਹਦਾ ਸ਼ੌਕ ਕਰਾਉਣਾ ਲੋਕਾਂ ਨੂੰ ਜੇਲ੍ਹ 'ਚ ਇਹ ਰਾਤ ਰਹਿ ਜਾਂਦਾ ਸੀ ਕਬੂਤਰ
ਤੇ ਹੁਣ ਇਹਨਾਂ ਨੇ ਜੋੜੇ ਕਰ ਲਿਆ ਸਨਾਲਾ ਬਾਈ ਨੇ ਦੇਖੋ ਕਿਆ ਸ਼ਾਨਦਾਰ ਤਸੱਲੀ ਨੇ ਸ਼ੌਕ ਕਰਾਣਾ ਸਕੂਟਰ ਇਹ ਦੋ ਵਾਰੀ ਵੱਜਿਆ ਰਾਤ ਰਿਹਾ ਵੇਖੋ ਕੀ ਇਹ ਕਬੂਤਰ ਹੈ ਇਨਸਾਨ ਹੈ ਆ ਰਹੀ ਅੱਖ ਸਹੀ ਇਹਦਾ ਚਿਹਰਾ ਵੀ ਬਹਾਲ ਪੰਦਰਾਂ ਸਾਲ ਤੋਂ ਜ਼ਿਆਦਾ ਹੀ ਹੋਣੀ ਹੈ ਏਜ ਇਹਦੀ ਹੈਂ ਹਾਂ ਇਨਸਾਨ ਹੈ ਯਾਰ ਤੀਸਰੇ ਦਿਨ ਆ ਗਿਆ ਦੂਜੇ ਦਿਨ ਆ ਗਿਆ ਕਿਆ ਕਬੂਤਰ ਹੈ ਬਹੁਤ ਆਲਾ ਇਹਦੀ ਬੇਬਹਾਦਰਾ ਪਰਾਂ ਦੀ ਖਾਸ ਤੌਰ 'ਤੇ ਹਰੀ ਬਗਲ ਤੁਸੀਂ ਇੱਕ ਮਿੰਟ ਸੋਰੀ ਇਹਦਾ ਹੋ ਇੱਧਰ ਆਉਣਾ ਬਾਈ ਇਹ ਚੜਾਅ ਦੇਖੋ ਇਹਦਾ ਸਹੀ ਗੱਲ ਹੈ ਇਹ ਚੜਾਅ ਦੇਖੋ ਇਹ ਖੂਬੀ ਇਹਦੇ 'ਚ ਅਨੋਖੀ ਹੈ ਜਿਹਦੀ ਵਜ੍ਹਾ ਤੋਂ ਕਬੂਤਰ ਰਾਤ ਰਹਿੰਦਾ ਸੀ ਬੱਜਾ ਰਾਤ ਰਹਿੰਦਾ ਰਿਹਾ ਇਹਨਾਂ ਕਬੂਤਰ ਨੂੰ ਅਤੇ ਜੇਠ 'ਚ ਵਾਹ ਜੇਠ 'ਚ ਰਾਤ ਰਹਿੰਦਾ ਰਿਹਾ ਅਤੇ ਇਹ ਕਬੂਤਰ ਹੁਣ ਇਹਨਾਂ ਨੇ ਜੋੜੇ ਕਰ ਲਿਆ ਅਤੇ ਬੜੀਆਂ ਵਰਾਇਟੀਆਂ ਦਾ ਮਾਲਕ ਜੇ ਕਬੂਤਰ ਇਸ ਕਲਰ ਨੂੰ ਕੀ ਕਹਾਂਗੇ ਚੀਨਾ ਇਹ ਸਲਾਰਾ ਕਲਰ ਹੈਗਾ ਜੇ ਬੇਸਿਕ ਹੈ ਇਨਸਾਨ ਕਬੂਤਰ ਨੇ ਸਲਾਰੇ ਟੈਡੀ ਕਬੂਤਰ ਨੇ ਬਾਕੀ ਇਸੇ ਤਰ੍ਹਾਂ ਹੀ ਸੁਣਾ ਲਓ ਬਾਈ ਬਿਹਤਰ ਜਾਣਦੇ ਨੇ ਉਹਨਾਂ ਦਾ ਕਬੂਤਰ ਹੈ ਮੇਰੇ ਮੁਤਾਬਕ ਤਾਂ ਹੈ ਠੀਕ ਹੈ ਵਾਹ ਮਾਸ਼ਾਅੱਲਾ ਹਾਂਜੀ ਸਾਹ ਜੀ ਹੁਣ ਇੱਕ ਦਫ਼ਾ ਦੁਬਾਰਾ ਦੱਸੋ ਹੈ ਕਬੂਤਰ ਦੀ ਕੀ ਕਾਰ ਕਰਦੇ ਇਹ ਇਨਸਾਨ ਹੈ ਕਬੂਤਰ ਨਹੀਂ ਹੈਗਾ ਇਨਸਾਨ ਹੈ ਇਹ ਅਜ਼ਰ ਨਾਲ ਮੇਰੀਆਂ ਬਾਜ਼ੀਆਂ ਸੀ ਰੋਜ਼ ਦੀਆਂ ਉਹਦੇ 'ਚ ਰਾਤ ਰਹਿ ਗਿਆ ਤੀਸਰੇ ਦੀ ਬਾਜ਼ੀ ਹਾਂ ਤੀਸਰੇ ਦਿਨ ਆਇਆ ਛੇਵੀਂ ਜਾਂ ਸੱਤਵੀਂ ਬਾਜ਼ੀ ਹੈਗੀ ਸੀ ਰਾਤ ਰਹਿ ਗਿਆ ਤੀਸਰੇ ਦਿਨ ਆਇਆ ਵਾਹ ਫਿਰ ਇੱਕ ਪਿਆਰੇ 'ਚ ਰਾਤ ਰਹਿ ਗਿਆ ਫਿਰ ਦੂਸਰੇ ਦਿਨ ਆਇਆ ਦੋ ਵਾਰੀ ਰਿਹਾ ਇਨਸਾਨ ਹੈਗਾ ਕਮਲਨ ਭਾਈ ਦਾ ਸ਼ੌਕ ਦੇਖ ਲਓ ਪੰਦਰਾਂ ਸਾਲ ਤੋਂ ਜ਼ਿਆਦਾ ਏਜ ਹੋਣੀ ਹੈ ਇਹਦੀ ਕਬੂਤਰ ਦੀ ਪਰ ਅੱਜ ਕੱਲ੍ਹ ਜਿਹੜੇ ਕਬੂਤਰ ਚੱਲ ਰਹੇ ਨੇ ਉਹ ਲਿਆ ਥੱਲੋਂ ਕਬੂਤਰ ਉਹ ਟੈਡੀ ਨਰ ਲਿਆ ਇਹਨੂੰ ਸਾਈ ਜੋੜਿਆਂ 'ਚ ਪਾਇਆ ਆ ਇਹਨੂੰ ਜੋੜਿਆਂ 'ਚ ਪਾਇਆ ਹੁਣ ਪੰਦਰਾਂ ਵੀਹ ਸਾਲ ਪੰਦਰਾਂ ਸੋਲ੍ਹਾਂ ਸਾਲ ਤੋਂ ਜ਼ਿਆਦਾ ਹੋ ਗਈ ਏਜ ਇਹਦੀ ਬੱਚੇ ਲਿੱਤੇ ਉਡਾਏ ਚੈੱਕ ਕੀਤੇ ਜੀ ਨਹੀਂ ਹੁਣ ਲਾਇਆ ਮੈਂ ਅੱਛਾ ਹੁਣ ਲਾਇਆ ਬਰੀਡ ਵਾਈਜ਼ ਤਾਂ ਜੀ ਅਗਰ ਵੇਖਿਆ ਜੇ ਤਾਂ ਕੀ ਸਿਆਲਕੋਟ ਇੱਕ ਕਬੂਤਰ ਲਿਆਏਗਾ ਕੋਈ ਵੀ ਨਹੀਂ ਲਏਗਾ ਹੈਨਾ ਲੱਗਦਾ ਨਾ ਸਾਦਾ ਜਿਹਾ ਕਬੂਤਰ ਸਾਦਾ ਕਬੂਤਰ ਮੇਲਦਾਰ ਕਬੂਤਰ ਹੈ ਹਾਂ ਤੇ ਬੇਸਿਕ ਅਸਲ ਪਤਾ ਕੀ ਵਜ੍ਹਾ ਸੁਣਾਉਲਾ ਭਾਈ ਨੇ ਸ਼ੋਹਰਤ ਹਾਸਲ ਕੀਤੀ ਹੈ ਕੋਈ ਕਬੂਤਰ ਰੱਖ ਕੇ ਨਹੀਂ ਕੀਤੀ ਉਹਨਾਂ ਨੇ ਆਪਣੇ ਉਡਾ ਕੇ ਕੀਤੀ ਹੈ ਉਡਾਉਣ ਦਾ ਉਹਨਾਂ ਨੂੰ ਬਹੁਤ ਜਨੂੰਨ ਹੈ ਸੁਣਾਉਲਾ ਭਾਈ ਨੂੰ ਹਲਕੇ ਕਬੂਤਰ ਵੀ ਹੁੰਦੇ ਨਾ ਉਹਨਾਂ ਨੂੰ ਇਤਮਾਦ ਹੁੰਦਾ ਜੇ ਕਿਉਂਕਿ ਕਈ ਦਫ਼ਾ ਡਿਸਕਸ ਮੇਰੀ ਹੁੰਦੀ ਨਾ ਤੇ ਮੈਂ ਅੱਛੇ ਕਬੂਤਰਾਂ ਦੀ ਗੱਲ ਕਰਨਾ ਕਹਿੰਦਾ ਯਾਰ ਸਾਨੂੰ ਹਲਕੇ ਵੀ ਮਿਲ ਜਾਂਦੇ ਸਾਨੂੰ ਹਲਕੇ ਹੀ ਨੇ ਇਹ ਬੈਠੇ ਹੋਏ ਵੀ ਅੱਛੇ ਪਹਿਲੇ ਚਲੇ ਜਾਂਦੇ ਨੇ ਇਹ ਜੇਦੀ ਬੈਠਿਆ ਆ ਅਜ਼ਹਰ ਨਾਲ ਬਾਜ਼ੀ ਹੋਏ ਤੇ ਮੁੰਨੇ ਨਾਲ ਇਹ ਪੁੱਛੋ ਆ ਕਿੰਨੇ ਵਜੇ ਆਉਂਦਾ ਸੀ ਇੱਥੇ ਛੱਤ ਤੇ ਕਿੰਨੇ ਵਜੇ ਆਉਂਦਾ ਸੀ ਤਕਰੀਬਨ 12 ਵਜੇ ਆਇਆ ਤੇ ਕਬੂਤਰ 11 ਵਜੇ ਬੈ ਗਏ ਮੈਂ ਪੁੱਛਣਾ ਕਿੰਨਾ ਲੇਟ ਆਏ ਮੈਂ ਹਕੀਮ ਨੂੰ ਕਿਹਾ ਇਹਨੂੰ ਕਈ ਨਹੀਂ ਉਡਾਏ ਇੱਕ ਵੇ ਡਾਇਆ ਵਾ ਤੇ ਕਬੂਤਰ 12:30 ਬੈ ਕੇ ਬਾਜ਼ੀ ਮੇਰੀ ਲੱਗੀ ਅਜ਼ਲ ਨੂੰ 50-50 ਹਜ਼ਾਰ ਦੀ ਲੱਗੀ ਪੈਸੇ ਨੂੰ ਇਹਨੇ ਕਿਹਾ ਉਹ ਮੈਨੂੰ ਤਾਂ ਕਿਹਾ ਨਹੀਂ ਹਕੀਮ ਨੂੰ ਕਹਿੰਦਾ ਕਬੂਤਰ ਮੇਰੇ ਆਮ ਤੋਂ 20 ਮਿੰਟ ਪਹਿਲੇ ਬੰਦ ਹੋ ਜਾਰੀ ਛੱਤ ਮੈਂ ਕਿਹਾ ਹਕੀਮ ਨੂੰ ਇਹਨੇ ਕਹਿਣਾ ਉਸਤਾਦ ਨੂੰ ਕਹਿ ਕਬੂਤਰ ਕਿਦੋਂ ਕੱਢਨੇ ਨੇ ਬਾਜ਼ੀ ਨੇੜੇ ਹੈਗੀ ਉਸਤਾਦ ਕੱਢ ਹੀ ਨਹੀਂ ਰਿਹਾ ਔਰ ਜਦੋਂ ਫਿਰ ਪਿਆਰਾ ਉੱਡਿਆ ਪੁੱਛੋ ਕਿੰਨੇ ਵਜੇ ਪਹਿਲਾਂ ਬੈਠਿਆ ਪਹਿਲਾਂ 3-4 ਵਜੇ ਤੇ ਸ਼ਾਮ ਨੂੰ 7 ਵਜੇ ਵਾਹ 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 ਚੀਨਾ ਕਬੂਤਰ ਹੈਗਾ ਸੀ ਸਭ ਤੋਂ ਪਹਿਲੇ ਉਹ ਬਹਿੰਦਾ ਸੀ 9 ਵਜੇ ਉਹ ਬਹਿੰਦਾ ਸੀ 5 ਵਜੇ ਤੋਂ ਬਾਅਦ ਆਖਰੀ ਇਤਵਾਰ ਰਾਤ ਰਹਿ ਗਿਆ ਉਡਾਨ ਤੇ ਕਾਫੀ ਅਬੂਰ ਆਸਰ ਹੈ ਵਿਸ਼ਵਾਸ ਸੁਣਾ ਉਹ ਲੱਗ ਕਬੂਤਰ ਅੱਛੇ ਉਡਾ ਜਾਂਦੇ ਅੱਜ ਕੱਲ ਇਹ ਚੱਲ ਰਹੇ ਨੇ ਕਬੂਤਰ ਜੀ ਵਾਹ ਨਾ ਮਹਿਰਾਂ ਰੋਇਲ ਕਬੂਤਰ ਹੈ ਜੀ ਅੱਛਾ ਇਹਨਾਂ 'ਚ ਜ਼ਿਆਦਾ ਫਰਕ ਨਹੀਂ ਹੈਗਾ ਮਹਿਰਾਂ ਲਾ ਤੇ ਇਹ ਸੇਠ ਵਾਲੇ ਮਹਿਰਾਂ ਦੇ ਹੀ ਬਣੇ ਨੇ ਕਬੂਤਰ ਰੋਇਲ ਜਿਹੜੇ ਬਣੇ ਨੇ ਮਹਿਰਾਂ ਦੇ ਕਬੂਤਰਾਂ 'ਚ ਹੀ ਬਣੇ ਨੇ ਇਹ ਸਾਈ ਕਿੱਥੋਂ ਆਇਆ ਜੇ ਫਿਰਦੇ ਟੁਰਦੇ ਆ ਗਏ ਅਸੀਂ ਕਿਹੜੇ ਘਰ ਬਣਾਏ ਨੇ ਇਹ ਤੁਸੀਂ ਕਦੇ ਟਰਾਈ ਕੀਤਾ ਉਡਾ ਕੇ ਇਹ ਕਬੂਤਰ ਹੈ ਇਹ ਲੈ ਇਹ ਕੋਈ ਵੀ ਨਹੀਂ ਕਰਦਾ ਟਰਾਈ ਕੌਣ ਕਰਦੇ ਕਮਰਨ ਭਾਈ ਤੁਸੀਂ ਕੀ ਕਹਿੰਦੇ ਹੋ ਇਹਨਾਂ ਕਬੂਤਰਾਂ ਦੇ ਬਾਰੇ ਦੇਖੋ ਜੀ ਸੁਣਾਉਣ ਲਾ ਭਾਈ ਨੂੰ ਇਹ ਅੰਦਾਜ਼ਾ ਹੈ ਕਿ ਉਹਨਾਂ ਨੇ ਕਿਸ ਨਜ਼ਰੀਏ ਨਾਲ ਰੱਖੇ ਨੇ ਕਬੂਤਰ
ਅੱਜਕੱਲ ਲੋਕੀ ਆਈ ਪਸੰਦ ਕਰਦੇ ਨੇ ਬਾਕੀ ਮੈਂ ਤੇ ਜ਼ਮਾਇਆ ਹੀ ਨਹੀਂ ਹੈਗਾ ਇਹਨਾਂ ਕਬੂਤਰਾਂ ਤੇ ਮੈਂ ਵੀ ਨਹੀਂ ਉਡਾਇਆ ਪਾਸ ਨਹੀਂ ਕਰ ਸਕਦਾ ਬਾਕੀ ਖੂਬਸੂਰਤ ਤੇ ਬੜੇ ਖੂਬਸੂਰਤ ਵਾਕਈ ਬੜੇ ਹੈਗੇ ਚੰਗਾ ਬਣਿਆ ਯਾਰ ਹੋਰ ਕਬੂਤਰ ਅੱਛਾ ਸਾਈ ਹੁਣ ਨੈਕਸਟ ਕਿਹੜੇ ਕਬੂਤਰ ਭਾਈ ਨੂੰ ਕਹਿੰਦੇ ਨੇ ਮੈਂ ਕਰਦਾ ਹੀ ਉਹਦੇ 'ਚ ਕਰਾਉਂਦਾ ਹੀ ਪਿੰਜਰੇ 'ਚ ਕਰਾ ਅੱਛਾ ਜੀ ਇਹ ਹੁਣ ਕਿਹੜੀ ਕਬੂਤਰ ਹੀ ਆਈ ਹੈ ਯਾਰ ਇਹ ਸਨੌਲਾ ਭਾਈ ਕੇ ਕਬੂਤਰ ਹੈ ਤੋ ਅਬ ਸਨੌਲਾ ਭਾਈ ਇਨਕੋ ਕਿਆ ਕਹਤੇ ਹੈ ਵੋ ਸਾਈ ਕੀ ਕਹਿੰਦੇ ਉਹਨੂੰ ਇਹ ਮੇਰੇ ਸ਼ਾਗਿਰਦ ਵੱਲੋਂ ਹੀ ਆਈ ਹੈ ਮਾਦੀ ਨਾ ਇਹ ਦੋਵੇਂ ਮਾਦੀਆਂ ਉਹ ਵੀ ਤੇ ਵੀ ਤੇ ਉਹ ਵੀ ਹਾਂਜੀ ਇਹ ਜੋ ਮਾਦੀ ਨਾ ਮੈਂ ਇਹ ਉਸਤਾਦ ਜੀ ਕੇ ਪਾਸ ਸ਼ੌਕ ਕਰਕੇ ਗਿਆ ਹਾਂ ਇਸ ਮਾਦੀ ਕਾ ਮਜ਼ਾ ਆ ਗਿਆ ਲਾਹੌਰ ਕੇ ਜੋ ਨਾਮੀ ਘਰ ਹੋਗੇ ਨਾ ਨਾਮੀ ਘਰ ਵਹਾਂ ਪੇ ਵੀ ਸ਼ਾਇਦ ਇਤਨੀ ਅੱਛੀ ਬੜੀ ਮਾਦੀ ਨਾ ਅੱਜ ਆਪਕੋ ਮਿਲੇ ਯੇ ਮੈਂ ਬਾਤ ਔਨ ਦਾ ਰਿਕਾਰਡ ਕਰ ਰਹਾ ਹੂੰ ਕਿਉਂਕਿ ਕਬੂਤਰ ਬਾਜ਼ੀ ਕੀ ਹੋਈ ਹੈ ਨਾ ਹਮਨੇ ਸਹੀ ਗੱਲ ਹਮ ਉਸ ਪੇ ਬਾਤ ਕਰ ਰਹੇ ਹੈ ਮੈਰਿਡ ਪੇ ਹਾਂ ਮੈਰਿਡ ਕਿਉਂਕਿ ਕਬੂਤਰ ਮੈਂ ਹੁਣ ਪੰਜਾਬੀ ਜਾਣਾ ਯਾਰ ਅਸੀਂ ਛੋਲੇ ਦੇ ਕੇ ਨਹੀਂ ਪੜੇ ਕਬੂਤਰ ਬਾਜ਼ੀ ਚ ਅੱਲਾ ਮਾਫ ਕਰੇ ਜਿਹੜੀ ਗੱਲ ਕਵਾਂਗੇ ਇਨਸ਼ਾਅੱਲਾ 90% ਸਹੀ ਹੋਏਗੀ ਤੇ ਜਿਹੜੇ ਸਿਆਣੇ ਹੋਣਗੇ ਨਾ ਦੇਖਣੇ ਵਾਲੇ ਕਿਆਮਤ ਦੀ ਨਜ਼ਰ ਰੱਖਦੇ ਉਹ ਵੇਖ ਲੈਣਗੇ ਕੀ ਹੈ ਬਾਈ ਜਰਾ ਕਰੀਬ ਆ ਜਾਓ ਅਬ ਆਪਕੋ ਕਬੂਤਰੀ ਦਿਖਾਉਂਗਾ ਇਹ ਸਕੀਆਂ ਭੈਣਾਂ ਨੇ ਨਹੀਂ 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 ਉਹ ਹੋਰ ਹੈ ਹੋਰ ਕਲਰ ਡੱਬਲ ਆ ਅੱਛਾ ਉਹਨੂੰ ਮੈਂ ਕਿਹਾ ਓਏ ਕਿਉਂ ਕੱਢ ਰਹੀ ਅੰਡੇ ਦਿੰਦੀਆਂ ਨੇ ਲੈ ਜੀ ਇਹ ਇਸਕਾ ਕੁੰਦੇ ਕਾ ਸ਼ੌਕ ਕਰੇ ਮੇਰੇ ਭਾਈ ਅਬ ਕੋਈ ਇਨਕੋ ਸਾਧਨਾ ਕਹੇਗਾ ਕੋਈ ਫਿਰੋਜ਼ਪੁਰੀ ਕਹੇਗਾ ਕੋਈ ਕੁਛ ਕਹੇਗਾ ਕੋਈ ਜੁਰੇ ਕਹੇਗਾ ਇਹ ਜੋ ਵੀ ਹੈ ਨਾ ਇਹ ਕਮਾਲ ਹੈ ਠੀਕ ਹੈ ਜੀ ਇਹ ਦੇਖ ਲਈ ਇਹ ਝਾੜੇ ਪੜੀ ਹੈ ਵਿੱਚ ਪਾਸੇ ਇਹ ਇਸਕੀ ਆਗ ਕਾ ਸ਼ੌਕ ਕਰੇ ਨਾਯਾਬ ਕਬੂਤਰੀ ਹੈ ਉਹ ਨਾ ਵਿੜ ਚ ਕਰਦੇ ਉਹ ਵੀ ਤੇ ਵਿਚਲੇ ਵੀ ਤੇ ਤਿੰਨੋਂ ਖੁੱਡਿਆਂ ਦੇ ਵਿੜ ਚ ਕਰਦੇ ਠੀਕ ਹੈ ਜੀ ਬੰਤਰ ਦੇਖ ਲਿਓ ਇਸਕੀ ਬੂਆ ਬੰਦ ਕਰੀ ਬਾਰ ਦਾ ਮਾਦੀ ਕਸ਼ਤੀ ਹੈਗੀ ਠੀਕ ਹੈ ਜੀ ਆਪਣੀ ਸ਼ੇਪ ਹੀ ਹੁੰਦੀ ਕਸ਼ਤੀ ਦੀ ਹੈਗੀ ਐਕ ਮੇਰੇ ਹੱਥ 'ਚ ਵੀ ਮਾਦੀ ਹੈਗੀ ਸਾਈ ਇਹ ਵੀ ਉਧਰੋਂ ਹੀ ਆਈ ਇਹ ਵੀ ਉਧਰੋਂ ਦੋਵੇਂ ਮਾਦੀਆਂ ਹੁੰਦਾ ਪਤਾ ਨਹੀਂ ਇਹਨੂੰ ਹੀ ਪਤਾ ਹੋਣਾ ਮੈਨੂੰ ਲੈ ਜਾ ਤੂੰ ਲੈ ਜਾਣਾ ਨਹੀਂ ਨਹੀਂ ਇੱਥੇ ਹੀ ਲਾਵਾਂ ਅੱਛਾ ਮੈਂ ਉਹਨੂੰ ਫੋਨ ਕਰਕੇ ਪੁੱਛਿਆ ਮੈਂ ਕਿਹਾ ਉਹ ਅੰਡੇ ਲਾਉਂਦੀਆਂ ਨਹੀਂ ਉਹ ਬੱਚੇ ਇਹਨੇ ਮਾਦੀ ਨੇ ਅੰਡੇ ਉਂਡੇ ਲਾਏ ਨੇ ਐ ਵੇਖੋ ਜ਼ਰਾ ਪਰ ਮੈਂ ਵੀ ਵਿੱਚੋਂ ਝਾੜੇ ਪਏ ਅੰਡਾ ਉਤਾਰਨੇ ਵਾਲੀ ਮੈਂ ਮਾਦੀ ਬੱਚਾ ਪਾ ਰਹੇ ਬੱਚਾ ਪਾ ਅੱਛਾ ਉਸਤਾਦ ਜੀ ਤੁਸੀਂ ਮਾਸ਼ਾਅੱਲਾ ਸ਼ੁਰੂ ਤੋਂ ਹੀ ਖਾਨ ਸਾਹਿਬ ਦੇ ਸ਼ਾਗਿਰਦ ਰਹੇ ਹੋ ਤੇ ਮੈਂ ਚਾਹਾਂਗਾ ਉਹਨਾਂ ਦੇ ਜਿਹੜੇ ਮਸ਼ਹੂਰ ਕਬੂਤਰ ਹੋਏ ਹੋ ਤੇ ਤੁਸੀਂ ਵੇਖੇ ਹੀ ਹੋਣਗੇ ਯੇ ਲੋ ਖਾਨ ਸਾਹਿਬ ਕਿਹੜੇ ਸਨ ਸ਼ੇਰ ਦਿਲ ਕਬੂਤਰ ਮਸ਼ਹੂਰ ਹੈਗੇ ਸੀ ਸ਼ੇਰ ਦਿਲ ਤੇ ਨਿਉਰਾਂ ਵਾਲੇ ਨਾਂ ਪਿਆ ਕਬੂਤਰਾਂ ਦਾ ਨਾ ਨਾਜ਼ਮ ਕਸਾਈ ਹੁੰਦਾ ਸੀ ਇੱਕ ਤੁਹਾਡੇ ਘਰ ਦੇ ਨਾਜ਼ਮ ਕਸਾਈ ਉਹ ਬੱਚਾ ਬੈਠਿਆ ਸ਼ਾਮ ਨੂੰ ਵਿਨਰ ਬੈਠਿਆ ਕੱਪ ਜਿੱਤ ਕੇ ਉਹਨੇ ਨਾ ਸੋਨੇ ਦੀਆਂ ਨਿਉਰਾਂ ਉਹ ਪਾਤੀਆਂ ਠੱਲਾਂ ਉਹਨੂੰ ਉਹ ਨਿਉਰਾਂ ਵਾਲਾ ਨਾਂ ਪੈ ਗਿਆ ਪੰਜਾਬੀ ਚ ਨਿਉਰਾਂ ਕਿਹਾ ਜਾਂਦਾ ਠੱਲਾਂ ਨੂੰ ਹੁਣ ਜੋ ਕਬੂਤਰ ਤੇ ਗੋਲਡਨ ਹੀ ਹੈਗੇ ਗੋਲਡਨ ਕਬੂਤਰ ਨਿਉਰਾਂ ਪਰ ਉਹਨਾਂ ਤੋਂ ਵੀ ਚੰਗੇ ਕਬੂਤਰ ਨਹੀਂ ਵੇਖੇ ਬੜੇ ਹੀ ਉੱਡਦੇ ਨੇ ਸਹੀ ਗੱਲ ਬਹੁਤ ਉੱਡਦੇ ਨੇ ਉਸ ਨਸਲ ਤੋਂ ਖਾਨ ਸਾਹਿਬ ਦੇ ਕੋਲੋਂ ਲਾਹੌਰ ਦਾ ਇੱਕ ਬੜਾ ਵੱਡਾ ਨਾਂ ਉਹ ਅਮਾਨਤ ਵੀ ਲੈ ਕੇ ਗਏ ਹੋਏ ਨੇ ਬਸ ਰਾਜ਼ ਹੀ ਰਹਿਣ ਦਿਓ ਫਿਲਹਾਲ ਇਹ ਤਾਂ ਚੀਜ਼ਾਂ ਦਾ ਪਤਾ ਯਾਰ ਇਹ ਕਬੂਤਰ ਬੜਾ ਅੱਛਾ ਹੈ ਸਾਈ ਦੱਸੋ ਜ਼ਰਾ ਹਾਂ ਪਤਾ ਹੈ ਇਹਦੇ ਬਾਰੇ ਦੱਸੋ ਇਹ ਆਪਣੇ ਘਰ ਦਾ ਹੈਗਾ ਬੱਚਿਆਂ ਦੇ ਕੀ ਕਰਦੇ ਰਹੇ ਨੇ ਇਹ ਇਹਨਾਂ ਦੇ ਭੈਣ ਭਰਾ ਉੱਡੇ ਮੇਰੇ ਕੋਲ ਉੱਡੇ ਨੇ ਇਹਦੇ ਸਗੇ ਭੈਣ ਭਰਾ ਸ਼ੌਕ ਕਰਵਾ ਦਿੰਦੇ ਆਹੋ ਜ਼ਰਾ ਸ਼ੌਕ ਕਰਵਾਈਏ ਉਹ ਲਿਆ ਕਬੂਤਰ ਹੈ ਜਿਹੜਾ ਥੱਲੇ ਫਿਰ ਰਿਹਾ ਗੋ ਲਾਲ ਅੱਖਾਂ ਸਹੀ ਕਬੂਤਰ ਡੱਬਾ ਲੈ ਨਿਕਲਿਆ ਨਹੀਂ ਨਹੀਂ ਇਹ ਚੀਨੀਆਂ ਚੋਂ ਨਿਕਲਿਆ ਇਹ ਕਈ ਕਲਰ ਕੱਢਦੇ ਨੇ
क्या बात है, उन्हें तो साई कबूतर बहुत पसंद है, उड़ते भी ने। पुटाई च आए हुए ने, एक भैन एक भरा, वो चीने ने, वो ज्यादा चीने ने, वो ज्यादा वाइट स्पॉट उत्ते दा। हाँ जी कामरान भाई, केड़ा कबूतर ले आए? आइयो बैयो, उस्ताद रांदे ने मन्नो ते बेहतर नहीं पता, मगर बड़ा अच्छा कबूतर है, कमगर कबूतर जे, बड़ा जबरदस्त। हेलो, कराओ शो फिर। ए लिया इधरों दूसरा, दहो तो मैं जरा मंगवाया सी, मैं देखा नहीं कबूतर पहले, मगर बड़ा अच्छा लग रहा सी। दिखाए बैठा खलोता लो जी, एदा भी शौक करो, मैनू ते सियालकोटी कबूतर लगदा अगर बाकी उस्ताद रही देता गया। सियाल दसो जरा, सियालकोटी है? बैठा तो बहुत अच्छा लग रहा सी, बाकी हैगा भी चंगा। रले मिले कबूतर ने उस्ताद को, उस्ताद का हाथ बड़ा चंगा डालते। सही गल, घुमा घुमू जाते, ऐसा बहुत रिजल्ट है, लग खून है। अच्छा। बड़ा अच्छा रिजल्ट है, माशाल्लाह क्या बात है जी। ये न्योर वाले कबूतर जो कबूतर है जी, देखो इस कबूतर न्योर वाले कबूतर के बहुत नजदीक जे कबूतर, तो देखे ना उस्ताद के घर वड्डे ना, वड्डे जोड़े साई घर रखे ने, नहीं आई ने बस मर मुर गए ने, पिछे बाईपास होया सी ना, उदों बड़े कबूतर मरे ने। बड़ा अच्छा कबूतर है यार, इस कबूतर दा भी खास शौक कराना होता, बुड्ढा हो गया जरा, बुड्ढा हो गया मगर एक कबूतर जी, ए भी 20 साल उम्र होनी है दे कबूतर दी। वाह माशाल्लाह क्या बात, उधर ही बना लो, ओ असीं इक लैदा वीडियो कर लैंदे आ। ते उस्ताद कबूतर लास्ट विच कोई सोना या मिठा या पैगाम दो अपने कबूतर और भरावों लिए? बस कबूतरबाजी प्यार मुहब्बत नाल, उन्होंने साडा शौक होंदा ही ना अजर नाल, ते साडा सब तो ज़्यादा मजाक भी उहदे नाल, हार जित हो गई खत्म हो गई, इत्थे दुश्मनी शुरू हो जाती है, बाजियाँ लग जान ते दुश्मनी शुरू, उधरों लंघना भी नहीं। सही गल, उन्हां नूं पता हैगा इहदे चाचे नाल सब तो ज़्यादा प्यार सी, बाजियाँ सब तो वड्डियां मेरियां लगदियां सी उहदे नाल, पर उहने शाम नूं मेरे कोल ही आना। वाह अच्छा सर जी, एक होर चीज़